वाहे गुरु। साहेब जियो। दखणे महला पंजवा, तू निवाहु गठ जो चलाऊ ना थी है। कार कुड़ावी छड़ संभल सच तनी, महला पंजवा। हठ समा हब समाणी जोत, ज्यों जल कटाऊ चंद्रमा। प्रगट थी आया नानक मस्तक लिखिया, महला पंजवा। मुख सुहावे नाम चौ, आठ पहर गुण गाओ। नानक दरगह मन्नी है, मिली निथावे थाओ पौड़ी। बाहर भेख ना पाई है प्रभयंतर जामी, इकस हर जियो बाहरी सब फिरे निकामी। मन रत्ता कुटंब स्यों नित गर्भ फिरामी, फिरह गुमानी जग में क्या गर्भ है दामी। चलदियां नाल ना चलई खिन जाए बिलामी, बिचरदे फिरें संसार में हर जी हो कामी। कर्म खुला गुर पाया हर मिलया स्वामी, जो जन हर का सेवको हर तिसकी कामी। कर्म खुला गुर पाया हर मिलया स्वामी, जो जन हर का सेवको हर तिसकी कामी। वाहिगुरु जी का खालसा, वाहिगुरु जी की फतेह। जुगो जुग अटल, तन तन गुरु ग्रंथ साहिब जी। गुरु पातशाह जी दी अपार बख्शिश, प्रभात समय असी सत्संगत दा समा प्राप्त कीता है। गुरबाणी कीर्तन आसा दी वार दे रूप विच संपूर्ण होया है। हुण समा बनिया है गुरु शब्द व्याख्यान दा। लड़ीवार जो गुरवाक विचारे जा रहे ने, राग मारू दी वार है। गुरु अर्जन साहब द्वारा उचरित किया गया है उपदेश, तीन श्लोक एक पौड़ी जो कि 14 नंबर पौड़ी बनती है। बीते विच दो श्लोक बाव विस्थार विचारे ने, अज इस पैकेज का तीसरा श्लोक ते नाल लगती पौड़ी इहदी विवेचना होगी। बचन गुरु महाराज जो बयान कर रहे ने महला पंजवां, मुख सुहावे नाम चौ आठ पहर गुण गाओ। मुख सुहावे नाम चौ, थोड़ा जिहा अर्थ भाव विच वी भेद ट्रांसलेशन आउंदा आ। जिते मुख सुहावे नाम चौ कठा पढ़ दीए इहदा मतलब यह है, चौ का मतलब बोलना उचारना। असी किसी नूं कहिंदे आ गल कहो ना, ते थोड़ा जे सराइकी च कहना होए ते चौ ना, कि तू कुछ अपने मूँह तो अल्फाज क्यों नहीं बोल रहा, उचरना इस रूप में होंगे है। सो चौ मीन कहो, बोल, बोलना, उचारना, उचरित करना। क्या वो मुख सुहावा हो जाता जिहड़ा नाम उचारता, या ट्रांसलेशन ये होंगी नाम उचारण करके मुख सुहावा हो जाता। सिर्फ इतना भेद टीकेकारा अदरवाइज हैंड इन हैंड दोनों चीजा नाल नाल चलदियां। हुण जिहड़ा मुख सुहावा सुंदरता खूबसूरती चंगे लगना जच जाना, ये असी संसारी तौर ते इस किस्म की वोकैबलरी यूज करते हैं। बाबा जी ने बाणी च बयान किया कि सुंदरता
बहरूनी दिख विच नहीं हुंदी, असल विच सुंदरता बंदे दी सीरत विच हुंदी है। जे चीज असी बाणी च पढ़ीए तो गुरु बाबा जी बयान करदे सी सुंदर सोहणे साध संगत जिन बहन, क्या जाएगा बहरूनी तौर ते आप खूबसूरत ने। बाबा जी कहिंदे साडी बाखूबीयत गुणा करके है, कोई मेरे लिए तो सोहणे ओ ने जिहड़े संगत च आके बैठते हैं, जिहड़े संगत दे नाल सोभदे ने। फिर भी मनी गई गल कि सुंदरता की परिभाषा सिर्फ बहर बाहर बहरूनी ग्लैमर के उत्ते दिख के उत्ते ना स्थापित की जाए। बहुत सारे बचन ने गुरु ग्रंथ साहिब महाराज तुसीं बचन पढ़ते हैं, बाबा जी बयान करते कि अत सुंदर कुलीन चतुर मुख ज्ञानी तनवंत मृतक कहिए नानका जे प्रीत नहीं भगवंत। क्या अत सुंदर कुलीन चतुर मुख ज्ञानी तनवंत, सारा कुछ ही गिना दिता, अत की खूबसूरती हो, बेतहाशा सुंदरता आया, फिर बड़ा कुलीन भी है, कुलीन अलीट उच्चा, एक ऐसा वर्ग ऐसी कलास जिद च कुछ लोग कहिंदे कि लै असी ते आम लोगों के लोग थोड़ा है, इत्थे मिट्टी दे विच रुलन वाले लोग ने, असी ते अलीट हैं, कुलीन हैं, साडी ते एक खास कलास या खास जमात है। इस रूप दे विच चतुर बहुत सियाने भी हो जाना, मुख ज्ञानी बड़ा, मतलब एक साधी कि बयान करता कि जिहड़ा साडा शरीर है ते मिट्टी का, पर यह लोहे का भी हो सकता है, सोने का भी हो सकता है, ईवन मिट्टी तो भी नखिद हो सकता है, किवें पता लगेगा। कहिंदे इस कोठड़ी नूं एक सुराख, एक छोटा जिहा मूह सुराख लगा है जिहनूं असीं मूह कहिंदे हां, जदों ये कोई खोलदा, जदों ये कोई बोलदा, फिर पता लगता यह कोठड़ी सोने की है कि लोहे की है, यह कीमती है कि मिट्टी की है। मुराद है जिहड़ा मुख तो बोलना है, चलो कोई बंदा मुख तो भी बड़ा वधिया बड़ी ज्ञान वेता दी तरह गल्लां करे, पर बाबा जी कहिंदे सब कुछ होने के बावजूद भी मृतक कही है नानका, हे नानक मृतक दिन विंदिया, मैं उन्हूं ज्यौंदियां च भी नहीं गिणदा। सुंदर होना तो एक पासे रहा, कुलीन होना तो एक पासे रहा, उहदा कोई तनवंत होना अमीर होना तो एक पासे रहा, मेरे लिए तो यह है वह किसी रूप के भी किसी गिणती च नहीं आता। क्यों? क्योंकि जे प्रीत नहीं भगवंत, जे उहदे च रब्बी प्रीत का वह रंग नहीं चढ़िया, तो पता लगा खूबसूरती की परिभाषा बदल गई। तो कली एक पासे नहीं, बाणी च बहुत सारिया ऐसा चीजा पढ़ लेंगे हो, जिमें साड़ी आम दुनिया के असी मतलब अमीर होना राजसाई शानो शौकत होनी इसनों समझते हैं। गुरु बाबा जी कहते नहीं, मेरी जाचे राजा वह नहीं गा, एहोजा राजा तो मैं देखिया सगल सृष्ट ते राजा दुखी आ, इत सृष्टि का सब तो दुखी पात्र आ, जिहड़ा जिहड़ा अपने ईमान की भी जिहड़ी कई बार एक्सरसाइज नहीं कर सकता, एथिक्स नहीं पाल सकता, इतने सब कुछ हुंदिया गलत हुंदिया सुंदिया वेख के अखां बंद कर लैंदा, क्यों? क्योंकि राजे की कुर्सी ना चली जाए, इस तो दुखी बंदा कौन हो सकता है। फिर महाराज राजा कौन होया, असीं बचन पढ़ते हैं, बस्ता टूटी झोंपड़ी चीर सब छिन्ना, मतलब टुटी जी झोंपड़ी का वसेबा होए, चीर सब छिन्ना, तन ते पाए हुए बस्तर चंगे होने ही सोभते ने, पर चंगे बस्तर ना पाण नूं मिलन ते फिर बंदा पाटे पाएगा, लीरां चीर सब छिन्ना सारे पटे हुए उस रूप दे विच। इह चीज वी देख लईए, जिहड़ी प्रोस्पैरिटी है इह साडा सारिआं दा अल्टीमेट निशाना हुंदी है जीवन दे विच, धन दी समर्था बड़ी है ते धन कमाउण वास्ते बंदा हर हिला वरतदा है। ते गुरु बाबा जी ने कहा वी धन माड़ा नहीं गा, धन कमाओ खाओ खर्चो, पर यह चेते रखियो ये इवज में ईमान ना वेच दियो, ये इवज दे विच किते जमीर फरोश ना हो जाए, ये गुरु बाबा जी ने सानू वार वार बात की। बाबा जी कहिंदे जिहड़ा तेरा हक बनता जरूर लै, पर यह चेते रखी हक पराया नानका उस सूवर उस गाए, यह गुनाह है, इस तो वड्डा बजर गुनाह कोई नहीं, क्योंकि उत्थे खिते च मन्निया गया कि सब तो वड्डा बजर गुनाह की है, ਇਹ ਕਹਿੰਦਾ ਵੀ ਜੇ ਕਿਤੇ ਗਾਂ ਖਾਧੀ ਜਾਏ ਤੇ ਬਸ ਬਜਰ ਗੁਨਾਹ ਹੀ, ਉਹ ਦਬਦ ਨਾ ਦਿੰਦੇ, ਜੇ ਸੂਰ ਖਾਧਾ ਜਾਏ। ਬਾਬਾ ਜੀ ਕਹਿੰਦੇ ਨਹੀਂ ਨਹੀਂ ਇਸ ਤੋਂ ਪਹਿਲਾਂ ਇੱਕ ਹੋਰ ਬਲਾ ਵੀ ਆ, ਇਹ ਤਾਂ ਤੁਹਾਡੇ ਬਿਲੀਵ ਸਿਸਟਮ ਵਿੱਚ ਆ ਗਿਆ ਨਾ, ਹੱਕ ਪਰਾਇਆ ਨਾਨਕਾ, ਕਿਤੇ ਇਸ ਚੀਜ਼ ਨੂੰ ਨਾ ਤੁਸੀਂ ਕਿਤੇ ਨਿਗਲ ਜਾਇਓ, ਕਿਤੇ ਇਹਨੂੰ ਨਾ ਅੰਦਰ ਪਾ ਲਿਓ। ਸੋ ਇਸ ਰੂਪ ਵਿੱਚ ਬਿਲਕੁਲ ਕ੍ਰਾਈਟੀਰੀਆ ਬਦਲ ਦਿੱਤਾ। ਤਵਾਰੀਖੀ ਰੰਗ 'ਚ ਇੱਕ ਛੋਟੀ ਜਿਹੀ ਚੀਜ਼ ਬਿਆਨ ਕਰ ਦੇਣਾ ਵਾ,
पंजाब दे विच मुसलसल हमलावर आउंदे रहे, इत्थों दी सरजमीन लुटदे रहे, सब चीज़ां हुंदियां रहियां। गुरु बाबा जी ने इस धरती दे जायां नूं कहा अपनी राखी वास्ते आप खड़े हो, एवें किवें हो सकदा जे जीवै पत लथी जाए सब हराम जेता के चाहे। मैं सोने दे चिमचे च वी पाके रोटी खावां पर जे सिर ते पग ही सलामत नहीं, की बेनीफिट उहदा, की फायदा। अणख, इज्जत, गैरत, माण, ये बंदे लई बड़ा जरूरी है। क्यों बंदा किसी की सलेवरी करे, क्यों गुलामी करे? इस किस्म दियां गुरु महाराज ने सिख्यावां दित्तियां, खड़ा कीता। जिहड़ी गैरतमंदता आ, इहदे नाल मनुख वाकई च मनुख दे रूप च अपने आप नूं वेख के खुशी महसूस करदा। पर इहदी फीस भी है, ते फीस भी बड़ी ज्यादा पे कीती। मतलब जिन्ना दरियावां च उत्थे पानी रुड़िया, इहदे बराबर दे ही करीबन करीबन साडे पुरखियां ने खून डोलिया। उत्थे उत्थे सारी धरती की होनी नूं बदलन वास्ते, हुण ते कई वारी बड़ियां लोकी गल्लां करदे ने कि आह डे जिहड़ा हैगा इह आजादी का दिहाड़ा है, आह फ्रीडम डे है, आह फलां डे है। ਮੈਨੂੰ ਉਲਾਮਾ ਦੀ ਕਈ ਵਾਰੀ ਗੱਲ ਯਾਦ ਆ ਜਾਂਦੀ ਹੈ, ਕਹਿੰਦਾ ਵੀ ਜਦੋਂ ਇਹਨਾਂ ਨੂੰ ਅਸੀਂ ਦੇਖਦੇ ਹਾਂ ਕਈ ਵਾਰੀ ਤੇ ਅਹਿਸਾਸ ਹੁੰਦਾ ਆ ਵੀ ਜਬ ਵੀ ਗੁਲਿਸਤਾਨ ਕੋ ਜ਼ਰੂਰਤ ਪੜੀ ਸਭ ਸੇ ਪਹਿਲੇ ਹਮਾਰੀ ਹੀ ਗਰਦਨ ਕਟੀ। ਜਿੱਦਣ ਕਿਤੇ ਇਸ ਗੁਲਿਸਤਾਨ ਨੂੰ ਆਬਾਦ ਕਰਨ ਦੀ ਗੱਲ ਆਈ ਨਾ, ਤੇ ਸਾਡੀ ਸ਼ਾਹ ਰੱਗ ਵੱਢ ਕੇ ਖੂਨ ਪਾਇਆ ਗਿਆ ਉੱਥੇ। ਸਾਡੇ ਤੇ ਛੋਟ ਮਾਵਾਂ ਨੇ ਬੱਚਿਆਂ ਦੇ ਟੋਟੇ ਕਰਾ ਕੇ ਇਸ ਰੂਪ ਵਿੱਚ ਗਲਾਂ 'ਚ ਪਵਾਏ। ਕੀ ਅਫਸਾਨਾ ਆ? ਕੋਈ ਫਿਲਮੀ ਕਹਾਣੀ ਥੋੜਾ ਆ, ਕੋਈ ਕਿਸੇ ਫਿਲਮ 'ਚ ਕਿਸੇ ਨੇ ਕਹਿ ਦਿੱਤੀ? ਦੰਤ ਕਥਾ ਆ, ਕਿਸੇ ਨੇ ਸੁਣੀ, ਕਿਸੇ ਨੇ ਸੁਣਾਈ, ਸੋਰਸ ਕੋਈ ਨਹੀਂ। ਇਹ ਤੇ ਸਾਰਾ ਕੁਝ ਬਲੈਕ ਐਂਡ ਵਾਈਟ 'ਚ ਲਿਖਿਆ ਪਿਆ, ਕੱਲ ਦੀਆਂ ਗੱਲਾਂ। ਕਿਸ ਨੂੰ ਨਹੀਂ ਪਤਾ? ਨਖਾਸ ਚੌਂਕ ਕਿਤੇ ਦੂਰ ਆ, ਅੱਜ ਵੀ ਹੈ ਉੱਥੇ। ਦਿੱਲੀ ਕੋਤਵਾਲੀ ਕਿਤੇ ਦੂਰ ਆ, ਅੱਜ ਵੀ ਹੈ ਉੱਥੇ। ਚਾਂਦਨੀ ਚੌਂਕ ਕਿਤੇ ਦੂਰ ਆ, ਅੱਜ ਵੀ ਹੈ ਉੱਥੇ। ਮਤਲਬ ਜੇ ਦੇਖਿਆ ਜਾਏ ਤੇ ਉਸ ਮਤਲਬ ਇਹਦੀ ਮਦਨ ਮੋਹਨ ਮਾਲਵੀਯ ਨੇ ਕਿਹਾ ਸੀਗਾ ਨਾ ਵੀ ਮੈਂ ਉਹਨੂੰ ਹਿੰਦੂ ਨੂੰ ਹਿੰਦੂ ਹੀ ਨਹੀਂ ਮੰਨਦਾ ਜਿਹੜਾ ਟੱਲ ਖੜਕਾਉਣ ਤੋਂ ਪਹਿਲਾਂ ਇੱਕ ਵਾਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜੈ ਕਰੇ। ਵੇਖੋ ਤੇ ਸਹੀ ਉਹਨੇ ਕੀਤਾ ਕੀ ਹੈ। ਬੜੀ ਧਿਆਨ ਦਿਆਨਤਦਾਰੀ ਨਾਲ ਝਾਤ ਮਾਰੀ ਇੱਥੇ। ਆ ਜਿਹੜੀ ਮੈਂ ਟੂਕ ਮੰਤਰ ਬੇਨਤੀ ਕਰਨ ਲੱਗਾ ਸੀਗਾ, ਉਹ ਕਹਿੰਦਾ ਗੁਲਿਸਤਾਂ ਕੋ ਜਬ ਵੀ ਜ਼ਰੂਰਤ ਪੜੀ ਸਭ ਸੇ ਪਹਿਲੇ ਹਮਾਰੀ ਹੀ ਗਰਦਨ ਕਟੀ। ਕਹਿੰਦਾ ਸਿਤਮ ਕੀ ਹੋਇਆ? ਕਹਿੰਦਾ ਅਬ ਇਹ ਕਹਤੇ ਹੈ ਹਮਕੋ ਅਹਲੇ ਚਮਨ ਕਿ ਕਾਂਟੋ ਬੀਬੀ ਹੱਕ ਤੁਹਾਰਾ ਨਹੀਂ। ਕੀ ਕਰੀਏ ਹੁਣ? ਫੁੱਲ ਤੇ ਇੱਕ ਪਾਸੇ ਰਹੇ, ਉਹ ਸਾਡੇ ਅਹਲੇ ਚਮਨੇ ਕਹਿੰਦੇ ਵੀ ਨਹੀਂ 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 ਤੁਹਾਨੂੰ ਕੰਡੇ ਵੀ ਨਹੀਂ ਦੇਣੇ। ਆਹ ਸਮੱਸਿਆ ਆ, ਇਹ ਮੁਸ਼ਕਲ ਆ। ਪਰ ਇਹ ਹੈ ਅੱਜ ਕੈਨੇਡਾ ਦੇ ਵਿੱਚ ਟਰੁੱਥ ਐਂਡ ਰਿਕਨਸੀਲੇਸ਼ਨ ਡੇ ਮਨਾਇਆ ਜਾ ਰਿਹਾ ਹੈ। ਬੀਤੇ ਕੱਲ ਸਕੂਲਾਂ ਦੇ ਬੱਚੇ ਯੈਲੋ ਟੀ ਸ਼ਰਟਾਂ ਪਾ ਕੇ ਤੁਸੀਂ ਦੇਖੇ ਹੋਣਗੇ, ਤੁਰੇ ਫਿਰਦੇ ਸੀ ਇਹ ਸਾਰੇ ਰੂਪ ਦੇ ਵਿੱਚ। ਭਾਈ ਸੱਚ ਕਦੀ ਮਰਦਾ ਨਹੀਂ। ਬਾਬਾ ਜੀ ਦੀ ਬਾਣੀ ਦਾ ਬਚਨ ਆ, ਕੂੜ ਨਿਖੁੱਟ ਸਨਾਨਕਾ ਔੜਕ ਸੱਚ ਦੇ। ਅਖੀਰ ਨੂੰ ਸੱਚ ਸੱਚ ਆ, ਕੌਣ ਫਾਈ ਲਾਏਗਾ ਸੱਚ ਨੂੰ? ਜਿੱਦਣ ਰਿਐਲਿਟੀ ਦੇ ਗਰਾਊਂਡ ਤੇ ਆ ਕੇ ਦੇਖੋਗੇ ਤੇ ਉਦਣ ਡੈਫੀਨੇਟਲੀ ਚੀਜ਼ਾਂ ਅਹਿਸਾਸਣਗੀਆਂ, ਸਮਝ ਆਉਣਗੀਆਂ। ਅੱਜ ਜੇ ਉਸ ਖਿੱਤੇ ਦੀ ਬੋਲੀ ਮੌਜੂਦ ਆ, ਸੱਭਿਆਚਾਰ ਮੌਜੂਦ ਆ। ਮਤਲਬ ਅਸੀਂ ਸੰਤੋਖ ਸਿੰਘ ਜੀ ਦੇ ਉਹ ਬਚਨ ਪੜ੍ਹਦੇ ਨਾ ਕਵੀਰਾਜ ਦੇ, ਉਹ ਕਹਿੰਦੇ ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ ਹੋ ਵੀ ਥੀ ਕੁਚੀਲਤਾ ਕਿਤਾਬਨ ਕੁਰਾਨ ਕੀ। ਬੁੱਲੇ ਸ਼ਾਹ ਕਹਿੰਦਾ ਗੱਲ ਸੁਣੋ, ਮੈਂ ਤੁਹਾਨੂੰ ਸਿੱਧੀ ਸਿੱਧੀ ਗੱਲ ਦੱਸ ਦਿੰਦਾ, ਸੂਫੀ ਫਕੀਰ ਹੈ ਨਾ, ਅਬ ਕੀ ਕਹੂੰ ਨਾ ਤਬ ਕੀ ਬਾਤ ਕਰੂੰ ਮੈਂ ਜਬ ਕੀ ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁਨਤ ਹੋਤੀ ਸਭ ਕੀ। ਕਹਿੰਦੇ ਇੱਕੋ ਚੀਜ਼ ਹੋਣੀ ਸੀਗੀ। ਜਿੱਦਣ ਲਖਪਤ ਤੇ ਜਸਪਤ ਨੇ ਅੱਤ ਚੁੱਕੀ ਨਨਕਾਣਾ ਸਾਹਿਬ ਦੇ ਇਲਾਕੇ ਚ, ਮੰਡੀ ਚੂੜਕਾਣੇ ਦੇ ਇਲਾਕੇ ਦੇ ਅੰਦਰ, ਉਹ ਹੋਇਆ ਕੀ ਕਿ ਜਿਹੜਾ ਜਸਪਤ ਆ ਇਹ ਆ ਗਿਆ ਹਾਥੀ ਤੇ ਚੜ੍ਹ ਕੇ ਪੂਰੀ ਫੌਜ ਦੀ ਕੁਮਕ ਲੈ ਕੇ ਗੁਰਦੁਆਰਾ ਐਮਨਾਬਾਦ। ਪਤਾ ਲੱਗਾ ਸਿੱਖਾਂ ਦਾ ਇੱਕ ਵਹੀਰ ਲੰਘ ਰਿਹਾ ਇੱਥੋਂ ਤੇ ਉਹ ਲੰਗਰ ਬਣਾ ਰਹੇ ਨੇ ਗੁਰਦੁਆਰਾ ਸਾਹਿਬ। ਉਹ ਕਹਿੰਦਾ ਅੱਧੋ ਵੀ ਹਕੂਮਤ ਦੇ ਬਾਗੀ ਅਸੀਂ ਨਾਮ ਰੱਖਿਆ ਫੜ ਫੜ ਕੇ ਰਿਆਇਆ ਪਕੜਾ ਰਹੀ ਆ, ਮਾਰ ਰਹੇ ਹਾਂ, ਤੇ ਉਹ ਇੰਨੇ ਸਾਰੇ ਫੌਜ ਲੈ ਕੇ ਆ ਗਿਆ ਤੇ ਘੇਰਾ ਪਾ ਲਿਆ। ਉੱਥੇ ਵਾਕਿਆ 'ਚ ਬਹੁਤੇ ਬੱਚੇ ਸੀਗੇ, ਕੁਝ ਬਜ਼ੁਰਗ ਸੀ, ਇਸਤਰੀਆਂ ਸੀ, ਤੇ ਥੋੜੇ ਜਿਹੇ ਕੁਝ ਉਹਨਾਂ ਦੇ ਨਾਲ ਜਵਾਨ ਲੜਾਕੇ ਸੀਗੇ। ਤੇ ਉਹ ਲੰਗਰ ਬਣ ਰਿਹਾ ਤੇ ਉਹ ਆ ਗਿਆ, ਕਹਿਣ ਲੱਗਾ ਵੀ ਨਿਕਲੋ ਇੱਥੋਂ, ਮੇਰਾ ਇਲਾਕਾ। ਉਹ ਕਹਿੰਦੇ ਵੀ ਇਲਾਕਾ ਤੇ ਰੱਬ ਨੇ ਸਾਰਿਆਂ ਨੇ ਸਾਂਝਾ ਦਿੱਤਾ ਹੈ। ਹਾਂ, ਗਰਦਿਸ਼ ਦਾ ਸਮਾਂ ਚੱਲ ਰਿਹਾ ਹੈ,
ਤੇ ਵਰਗੇ ਹੁਕਮਰਾਨ ਇਸ ਚੀਜ਼ ਨੂੰ ਸਮਝ ਰਹੇ ਨੇ ਪਰ ਚਿੰਤਾ ਨਾ ਕਰ, ਕਰਤਾਰੀ ਕੁਦਰਤ ਹੈ, ਇਹ ਸਭ ਪਲਟ ਦਿੰਦੀ ਹੈ। ਤੇ ਅਸੀਂ ਇੱਥੇ ਰਹਿਣਾ ਨਹੀਂ, ਅਸੀਂ ਸਿਰਫ ਪ੍ਰਸ਼ਾਦਾ ਬਣਾ ਰਹੇ ਹਾਂ, ਛੱਕ ਕੇ ਤੇ ਨਿਕਲ ਜਾਣਾ, ਅਸੀਂ ਕੋਈ ਪੜਾ ਨਹੀਂ ਪਾਇਆ। ਕਹਿੰਦਾ ਪ੍ਰਸ਼ਾਦਾ ਬਣ ਰਿਹਾ, ਹੱਦ ਹੋ ਗਈ, ਮੈਂ ਤੇ ਤੁਹਾਨੂੰ ਪਾਣੀ ਦਾ ਘੁੱਟ ਨਾ ਪੀਣ ਦਿਓ, ਹੁਣ ਹੀ ਨਿਕਲੋ, ਇਹਨਾਂ ਦੀਆਂ ਦੇਗਾਂ ਡੋਲ ਦਿਓ। ਸਭ ਇਸ ਰੂਪ ਵਿੱਚ ਕਰਨ ਲੱਗ ਗਿਆ ਕਿਉਂਕਿ ਸਿਪਾਹੀ ਉਹਦੇ ਕੋਲ ਨੇ। ਉਹਨੇ ਸੋਚਿਆ ਗੱਲ ਕੁਛ ਨਹੀਂ, ਮੈਂ ਹੁਣੇ ਸਭ ਕੁਛ ਖਤਮ ਕਰ ਦਿਆਂਗਾ। ਉਹਨਾਂ ਕਿਹਾ ਜਸਪਤ ਖਬਰਦਾਰ, ਇਹ ਚੇਤੇ ਰੱਖ, ਜਿਉਣ ਦਾ ਹੱਕ ਸਭ ਨੂੰ ਕੁਦਰਤ ਨੇ ਦਿੱਤਾ ਹੈਗਾ, ਅਸੀਂ ਤੇਰੇ ਤੋਂ ਲੈਣਾ ਕੁਛ ਨਹੀਂ, ਤੂੰ ਸਾਡੇ ਨਾਲ ਕਿਸੇ ਕਿਸਮ ਦੀ ਵਾਬਸਤਗੀ ਨਾ ਕਰ, ਅਸੀਂ ਆਹ ਪ੍ਰਸ਼ਾਦਾ ਚੱਕ ਕੇ ਹੁਣੇ ਨਿਕਲ ਗਏ। ਅਖੀਰ ਜੀ ਉਹ ਮਸਲਾ ਕਾਫੀ ਉਲਝਿਆ ਤੇ ਉਲਝਿਆ ਇਸ ਰੂਪ ਦੇ ਚੋਂ, ਕਹਿੰਦਾ ਮੈਂ ਆਪਣੀ ਮਰਜ਼ੀ ਪੁਕਾ ਕੇ ਛੱਡਣੀ ਹੈ। ਲੜਾਈ ਹੋ ਗਈ, ਲੜਾਈ ਹੋ ਗਈ ਹੱਥੋਂ ਹੱਥ, ਤੇ ਹੁਣ ਪਤਾ ਨੁਕਸਾਨ ਹੋਏਗਾ, ਬੱਚੇ ਨੇ ਬਹੁਤ ਇਸ ਰੂਪ ਵਿੱਚ। ਮੁੱਛ ਫੱਟ ਗੱਭਰੂ ਸੀ, ਨਿਵਾਹੂ ਸਿੰਘ ਨਾਂ ਹੈ ਉਹਦਾ ਇਤਿਹਾਸ ਵਿੱਚ। ਬਿਲਕੁਲ ਕਈ ਵਾਰ ਕੁਦਰਤੀ ਤੌਰ ਤੇ ਐਸੀ ਸ਼ਨਾਖਤ ਹੁੰਦੀ, ਇੱਕਦਮ ਅਹਿਸਾਸ ਆਇਆ ਵੀ ਇਹ ਸਾਰੇ ਨੂੰ ਤੇ ਰੋਕਿਆ ਨਹੀਂ ਜਾ ਸਕਦਾ, ਤੇ ਤਬਾਹ ਕਰ ਦੇਗਾ ਸਭ, ਹੁਣੇ ਮਾਰ ਦੇਗਾ ਸਾਰਿਆਂ ਨੂੰ ਇੱਕਦਮ। ਜਿਵੇਂ ਮਤਲਬ ਅੱਖ ਦੇ ਫੋਰਜ ਨੇ ਸਮੇਂ ਚ ਆਈਡੀਆ ਆਇਆ, ਹਾਥੀ ਦੀ ਪਾਲਕੀ ਤੇ ਚੜ੍ਹਿਆ ਜਸਪਤ ਉੱਤੇ, ਉੱਤੋਂ ਇਸ਼ਾਰੇ ਕਰ ਰਿਹਾ ਵੀ ਮਾਰੋ ਇਸ ਤਰੀਕੇ ਨਾਲ ਕਰੋ। ਉਸਨੇ ਇੱਕਦਮ ਅੱਖ ਦੀ ਫੁਰਤੀ ਨਾਲ ਦੌੜ ਕੇ ਉਹ ਜਿਹੜਾ ਹਾਥੀ ਖੜਾ ਸੀਗਾ, ਹਾਥੀ ਦੇ ਦੋਨਾਂ ਪੈਰਾਂ ਦੇ ਵਿੱਚ ਦੀ ਸਕਿੱਡ ਕਰਕੇ ਪਿੱਛੇ ਨਿਕਲ ਗਿਆ ਸਿੱਧਾ ਇੱਕਦਮ, ਜੋ ਛਾਲ ਮਾਰੀ। ਅਜੇ ਕਿਸ਼ੋਰ ਅਵਸਥਾ ਹੋਣੀ, ਮਸਾਂ 18-19 ਸਾਲ ਦਾ ਨੌਜਵਾਨ ਗੱਭਰੂ, ਵਿੱਚੋਂ ਦੀ ਸਿੱਧਾ ਪਤਲਾ ਸਰੀਰ ਸਾਵਾ, ਬਸ ਪਿੱਛੇ ਨਿਕਲ ਗਿਆ ਇੱਕਦਮ। ਜੋ ਸਕਿੱਡ ਕਰਕੇ ਪਿੱਛੇ ਨਿਕਲਿਆ ਤੇ ਡੈਫੀਨੇਟਲੀ ਹਾਥੀ ਤੇ ਬੈਠੇ ਮਹਾਵਤ ਨੇ ਵੀ ਆਈਡੀਆ ਲਾਇਆ ਵੀ ਕੋਈ ਬੰਦਾ ਇੱਕਦਮ ਥੱਲੇ ਦੀ ਗਿਆ ਆ, ਆਲੇ ਦੁਆਲੇ ਫੌਜੀ ਵੀ, ਪਰ ਇਸ ਤੋਂ ਪਹਿਲਾਂ ਕੋਈ ਸੰਭਲਦਾ ਕੁਛ ਕਰਦਾ, ਛੋਟੀ ਸ਼ਮਸ਼ੀਰ ਉਹਨੇ ਜਿਹੜੀ ਕਿਰਪਾਨ ਹੈ ਉਹ ਲੱਕ ਨਾਲ ਬੱਧੀ, ਉਹਨੂੰ ਇੱਕਦਮ ਵਿੱਚੋਂ ਕੱਢਿਆ, ਦੰਦਾਂ ਥੱਲੇ ਦਬਾਈ ਇੱਕ ਇਸ ਤਰੀਕੇ ਦੇ ਨਾਲ, ਦੋਨੋਂ ਹੱਥ ਹਾਥੀ ਦੇ ਪੁਸ਼ਲ ਨੂੰ ਪਾਏ ਨੇ, ਇੱਕ ਪੈਰ ਹਾਥੀ ਦੇ ਜਿਹੜਾ ਹੈਗਾ ਪੈਰ ਦੇ ਉੱਤੇ ਰੱਖਿਆ, ਲੱਤ ਦੇ ਉੱਤੇ ਰੱਖ ਕੇ ਇੱਕਦਮ ਉੱਪਰ ਨੂੰ ਉੱਠਿਆ। ਜਸਪਤ ਨੇ ਪਿੱਛੇ ਮੁੜ ਕੇ ਐਵੇਂ ਸਾਂਗ ਫੜ ਕੇ ਐਵੇਂ ਸੋਚਿਆ ਵੀ ਮੈਂ ਮਾਰਦਾ ਸਾਂਗ ਦੇ ਨਾਲ ਜੇ ਕੁੱਤੇ ਨੂੰ ਆਏਗਾ। ਤੇ ਉਨੀ ਦੇਰ ਤੱਕ ਜਿਹਨਾਂ ਜਸਪਤ ਪਿੱਛੇ ਨੂੰ ਮੁੜਿਆ, ਉਹਨੇ ਜਿਹੜੀ ਮੂੰਹ ਚ ਦੰਦਾਂ ਦੇ ਛੋਟੀ ਸ਼ਮਸ਼ੀਰ ਜਿਹੜੀ ਉਹ ਫੜੀ ਹੋਈ ਹੈ, ਇੱਕਦਮ ਉੱਪਰ ਹੋਇਆ ਇਸ ਰੂਪ ਦੇ ਵਿੱਚ, ਉੱਤੇ ਹੁੰਦਿਆਂ ਨਾਲ ਇੱਕ ਹੱਥ ਪੂਛ ਤੋਂ ਛੱਡ ਕੇ ਉਹ ਸ਼ਮਸ਼ੀਰ ਨੂੰ ਪਾ ਕੇ ਨਾਲ ਹੀ ਸਿਰ ਤੋਂ ਘੁਮਾ ਕੇ ਜਸਪਤ ਦਾ ਸਿਰ ਇਸ ਤਰੀਕੇ ਨਾਲ ਵੱਢ ਕੇ ਨਾਲ ਹੀ ਛਾਲ ਮਾਰਤੀ। ਜਿਵੇਂ ਸਾਰੀ ਫੌਜ ਨੇ ਦੇਖਿਆ ਵੀ ਹਾਥੀ ਦੀ ਪਾਲਕੀ ਦੇ ਉੱਤੇ ਜਸਪਤ ਦਾ ਸਿਰ ਜਿਹੜਾ ਆ ਉਹ ਬਿਨਾਂ ਧੜ ਤੋਂ ਲਹੂ ਲਵਾਣ ਇਸ ਤਰੀਕੇ ਨਾਲ ਭੜਕ ਉੱਤੇ ਜਿਹੜਾ ਹੈਗਾ ਇਸ ਤਰੀਕੇ ਨਾਲ ਫੜਕ ਰਿਹਾ ਹੈਗਾ। ਹਾਲਤ ਇੱਕਦਮ ਵਿਗੜ ਗਈ, ਫੌਜੀ ਭੱਜ ਗਏ। ਉਹਨਾਂ ਕਿਹਾ ਜਰਨੈਲ ਮਾਰਿਆ ਗਿਆ, ਰੌਲਾ ਪੈ ਗਿਆ, ਜਸਪਤ ਚੌਧਰੀ ਮਾਰੇਗਾ, ਜਸਪਤ ਚੌਧਰੀ ਦਾ ਸਿਰ। ਉਹਨਾਂ ਸਿਰ ਚੱਕ ਫੜਿਆ ਨਾਲ, ਪ੍ਰਸ਼ਾਦਾ ਛਕਿਆ ਤੇ ਸਿਰ ਲੈ ਕੇ ਤੇ ਨਿਕਲ ਗਏ। ਫਿਰ ਉਹਦਾ ਕੁੱਲ ਗੁਰੂ ਸੀਗਾ ਜਿਹੜਾ ਪੁਰੋਹਿਤ ਸੀ ਤੇ ਗੋਸਵਾਮੀ, ਉਹਨੂੰ ਪਤਾ ਲੱਗਾ, ਉਹਨੇ ਕਿਹਾ ਵੀ ਇਹਨੇ ਬਹੁਤ ਗਲਤ ਕੀਤਾ। ਇਹਦਾ ਭਰਾ ਸੀਗਾ ਲਖਪਤ, ਜਿਹਨੇ ਛੋਟਾ ਘੱਲੂਘਾਰਾ ਕੀਤਾ, ਤੇ ਉਹ ਲਖਪਤ ਜਿਹੜਾ ਆ ਉਸਨੇ ਖਾਸ ਕਰਕੇ ਆਲੇ ਦੁਆਲੇ ਤੋਂ ਜੋ ਕਿਤੇ ਕੋਈ ਸਿੱਖ ਮਿਲਿਆ, ਕੋਈ ਸਿੱਖ ਵਰਗੀ ਦਿੱਖ ਵਾਲਾ ਵੀ ਮਿਲਿਆ, ਸਾਰੇ ਚੱਕ ਕੇ ਲਾਹੌਰ ਜਾ ਕੇ ਇੱਕਦਮ ਹਜ਼ਾਰਾਂ ਦੀ ਤਾਦਾਦ 'ਚ ਕਤਲ ਕੀਤੇ। ਲਾਹੌਰ ਦੇ ਗਵਰਨਰ ਨੂੰ ਜਾ ਕੇ ਕੀ ਤੋਂ ਕੀ ਕਿਹਾ। ਇਹ ਗੋਸਵਾਮੀ ਤੇ ਇੱਕ ਕੌੜਾ ਮੱਲ ਦੀਵਾਨ ਹੁੰਦਾ ਸੀ ਲਾਹੌਰ ਦੇ ਵਿੱਚ, ਜਿਹਨੂੰ ਅਸੀਂ ਮਿੱਠਾ ਮੱਲ ਕਹਿੰਦੇ ਹਾਂ। ਇਹ ਇਕੱਠੇ ਹੋ ਕੇ ਗਏ ਲਖਪਤ ਦੇ ਘਰੇ। ਉਹ ਕਹਿੰਦਾ ਲਖਪਤ ਗੱਲ ਇਹ ਹੈ, ਉਹ ਸ਼ੁਕਰ ਕਰ ਗੁਰੂਆਂ ਦਾ, ਉਹ ਸ਼ੁਕਰ ਕਰ ਗੁਰੂਆਂ ਦੇ ਜਾਇਆਂ ਦਾ, ਸੱਚ ਇਹ ਹੈ ਤੂੰ ਤੇ ਮੈਂ ਅੱਜ ਮੌਜੂਦ ਹਾਂ, ਨਹੀਂ ਤੇ ਤੇਰਾ ਨਾਂ ਲਖੂਦੀਨ ਹੋਣਾ ਸੀਗਾ। ਅਵਾਰੀ ਗੁਰੂ ਖਾਲਸਾ ਜੀ ਲਿਖੇ ਲਫ਼ਜ਼, ਮੇਰਾ ਨਾਂ ਕੌੜੂਦੀਨ ਹੋਣਾ ਸੀਗਾ, ਮਸੀਤਾਂ ਦੇ ਕੁੱਤੇ ਭਜਾਉਂਦੇ ਹੋਣਾ ਸੀ ਅਸੀਂ ਇੱਥੇ। ਮਤਲਬ ਕਿਸੇ ਧਰਮ ਦੀ ਬਰਖਿਲਾਫਤ ਨਹੀਂ ਕਿ, ਪਰ ਰਿਐਲਿਟੀ ਇਹ ਹੈ ਸਾਡੀ ਹੋਂਦ ਨਹੀਂ ਸੀ ਹੋਣੀ, ਅਸੀਂ ਇੱਥੇ ਕੁਛ ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ ਹੋਵਤੀ ਕੁਚੀਲਤਾ ਕਿਤਾਬਨ ਕੁਰਾਨ। ਕਿਸੇ ਤੇ ਨੀ ਕਿਸੇ ਨੂੰ ਕੁਚੀਲ ਕਹਿੰਦੇ, ਪਰ ਤੁਸੀਂ ਤੇ ਕਹਿੰਦੇ ਹੋ ਕੁਚੀਲ ਮੱਤ ਆ, ਇਹ ਮਲੇਸ਼ ਮੱਤ ਆ, ਅਸੀਂ ਤੇ ਨੀ ਕਹਿੰਦੇ। ਅਸੀਂ ਤੇ ਕਹਿੰਦੇ ਆ ਕਿ ਭਾਈ ਸਗਲੀ ਧਰਤੀ ਸਾਧ ਕੇ ਸਾਰਿਆਂ ਨੂੰ ਰਹਿਣ ਦਾ ਹੱਕ ਹੈ, ਸਾਰਿਆਂ ਦੀ ਇਬਾਦਤ ਦਾ ਤਰੀਕਾ ਆਪਣਾ, ਪਰ ਤੁਹਾਡੀ ਕਿਸੇ ਦੀ ਹੋਂਦ ਨਹੀਂ ਸੀ ਬਚਣੀ। ਇਹ ਸਾਰੇ ਰੂਪ ਨੂੰ ਸਾਡੇ ਪੁਰਖਿਆਂ ਬਜ਼ੁਰਗਾਂ ਨੇ ਅੱਖਾਂ ਨਾਲ ਵੇਖਿਆ, ਹੰਡਾਇਆ, ਆਪ ਆਪਣੇ ਖੂਨ ਦੀ ਉੱਥੇ ਸਾਰੀ ਦੀ ਸਾਰੀ ਜਿਹੜੀ ਹੈ ਹੋਲੀ ਖੇਲੀ, ਉਹਨੂੰ ਡੋਲਿਆ ਉਸ ਰੂਪ, ਤਾਂ ਧਰਤੀ ਦੀ ਹੋਂਦ ਬਚੀ। ਪਰ ਹਾਂ, ਇਹ ਸਾਰੇ ਵਿੱਚ ਗੁਰਬਤ ਗਰੀਬੀ ਜਿਹੜੀ ਬਚਨ ਕਹਿਣ ਲੱਗਾ ਸੀਗਾ ਕਿ ਕਈ ਵਾਰ ਹੁੰਦਾ ਬਸਤਾ ਟੂਟੀ ਝੌਂਪੜੀ, ਘੋੜੇ ਦੀ ਪਿੱਠ ਹੀ ਜਿਨ੍ਹਾਂ ਦਾ ਵਸੇਬਾ ਸੀਗਾ, ਜਿਨ੍ਹਾਂ ਕੋਲ ਖਾਣ ਵਾਸਤੇ, ਮਤਲਬ ਜਦੋਂ ਗਿਆਨੀ ਗਿਆਨ ਸਿੰਘ ਜੋ ਚਿੱਠੀ ਲਿਖਦੇ, ਜਿਹੜੀ ਉਹਨਾਂ ਨੇ ਕਵਿਤਾ 'ਚ ਲਿਖੀ, ਐਕਚੁਲੀ ਹੈ ਤੇ ਸਰਕਾਰੀ ਰਿਪੋਰਟ ਸੀਗੀ ਉਹ, ਜਿਹੜੀ
ਕਦੀ ਨਾਦਰ ਸ਼ਾਹ ਦੁਰਾਨੀ ਨੇ ਲਾਹੌਰ ਦੇ ਗਵਰਨਰ ਤੋਂ ਮੰਗੀ ਸੀ ਵੀ ਹੱਦ ਹੋ ਗਈ, ਮੈਂ ਬੜਿਆਂ ਨਾਲ ਹਮਰਕਾਬ ਆ ਹੋ ਕੇ ਆਇਆ, ਬੜੀ ਲੁੱਟੀ ਹੈ ਧਰਤੀ ਹੈ, ਪਰ ਆਹ ਨਵੀਂ ਜਮਾਤ ਇੱਥੇ ਦਿਸਣ ਲੱਗ ਗਈ ਹੈ, ਜਿਹੜੇ ਆ ਪੱਗਾਂ ਸਿਰ ਤੇ ਬੰਨਦੇ ਨੇ, ਘੋੜਿਆਂ ਦੀਆਂ ਮਤਲਬ ਪਿੱਠਾਂ ਤੇ ਰਹਿੰਦੇ ਨੇ, ਤੇ ਇੱਕਦਮ ਆ ਕੇ ਇਹ ਮਤਲਬ ਛਲੇਡੇ ਦੀ ਤਰ੍ਹਾਂ ਪਰਛਾਵੇਂ ਦੀ ਤਰ੍ਹਾਂ ਆਉਂਦੇ ਨੇ ਤੇ ਸਭ ਕੁਝ ਸਾਨੂੰ ਲੁੱਟ ਕੇ ਸਾਡੇ ਕੋਲੋਂ ਵੰਡਦੇ ਹੋਏ ਤੁਰ ਜਾਂਦੇ ਨੇ, ਇਹ ਕੌਣ ਨੇ? ਫਿਰ ਉਹਨੇ ਇਹਨਾਂ ਬਾਰੇ ਰਿਪੋਰਟ ਸਾਰੀ ਪੇਸ਼ ਕੀਤੀ। ਸੋ ਗੁਰੂ ਦੇ ਸਿੱਖਾਂ ਦੀ ਬਾਤ ਪੁੱਛ ਰਿਹਾ ਹੈ ਤੇ ਉਹ ਕਹਿੰਦਾ ਵੀ ਇਹ ਲੋਕ ਕੌਣ ਨੇ? ਕਹਿੰਦਾ ਵੀ ਇਹ ਲੋਕਾਂ ਬਾਰੇ ਇੰਨਾ ਹੀ ਪਤਾ ਲੱਗਾ ਆ ਕਿ ਇਹ ਕਿਸੇ ਵਲੀ ਮੁਰਸ਼ਦ ਦੇ ਸ਼ਾਗਿਰਦ ਨੇ ਤੇ ਇਹਨਾਂ ਦੇ ਕੋਲ ਖਾਣ ਪਾਣ ਰਹਿਣ ਸਹਿਣ ਵਾਸਤੇ ਤਾਂ ਕੁਝ ਖਾਸ ਨਹੀਂ ਹੈਗਾ। ਉਹ ਕਹਿੰਦਾ ਕਿ ਨਹੀਂ ਜਖੀਰਨ ਸਿੰਘਨ ਪਾਸ ਅਸ਼ਤਰ ਸ਼ਸਤਰਹੀਨ ਸੋ ਖਾਸ, ਕੋਈ ਜਖੀਰੇ ਨਹੀਂ ਗੇ, ਅਸ਼ਤਰ ਸ਼ਸਤਰ ਵੀ ਕੋਈ ਵਧੀਆ ਨਹੀਂ ਇਹਨਾਂ ਦੇ ਕੋਲ, ਘਰਾਂ ਦੇ ਆਪਣੇ ਬਣਾਏ ਹੋਏ ਟਕੂਏ ਗੰਡਾਸੇ ਡੰਡੇ ਐਵੇਂ ਦੀਆਂ ਚੀਜ਼ਾਂ ਲੈ ਕੇ ਤੁਰੇ ਫਿਰਦੇ। ਨਹੀਂ ਜਖੀਰਨ ਸਿੰਘਨ ਪਾਸ ਅਸ਼ਤਰ ਸ਼ਸਤਰਹੀਨ ਸੋ ਖਾਸ, ਕਹਿੰਦੇ ਦਾਰੂ ਸਿੱਕਾ ਨਾ ਕਿ ਛਪਾਹੇ, ਇਹਨਾਂ ਨੂੰ ਕਿੰਨੇ ਬਰੂਦ ਲਿਆ ਕੇ ਦੇਣਾ, ਕਿੰਨੇ ਬੰਦੂਕਾਂ ਲਿਆ ਕੇ ਦੇਣੀਆਂ, ਕਿਹੜੀਆਂ ਤੋਪਾਂ ਨੇ ਇਹਨਾਂ ਦੇ ਕੋਲ, ਦਾਰੂ ਸਿੱਕਾ ਨਾ ਕਿ ਛਪਾਹੇ, ਰੋਗੀ ਔਖਦ ਬਿਨ ਮਰਜਾ ਹੈ। ਕਦੀ ਕਦੀ ਤੇ ਇਹ ਹੁੰਦਾ ਕੋਈ ਬਿਮਾਰ ਸ਼ਮਾਰ ਹੋ ਜਾਏ, ਸੱਟ ਫੇਟ ਲੱਗ ਜਾਏ, ਇਹਨਾਂ ਦੇ ਕੋਲ ਪੱਟੀ ਕਰਵਾਉਣ ਦੀ ਵੈਦ ਹਕੀਮ ਕੋਲ ਪੈਸੇ ਨਹੀਂ ਹੁੰਦੇ, ਬਿਨਾਂ ਦਵਾ ਦਾਰੂ ਤੋਂ ਹੀ ਮਰ ਜਾਂਦੇ। ਇਹ ਮੈਂ ਰਿਐਲਿਟੀ ਦੇਖੀ ਇਹਨਾਂ ਦੀ ਇਹ ਰੂਪ ਦੇ ਵਿੱਚ, ਪਰ ਇਹ ਸਭ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਹਾਲਤ ਇਹ ਸੀਗੀ ਕਿ ਅਬਦਾਲੀ ਇੱਥੇ ਮੁਸਲਸਲ ਆਉਂਦਾ ਰਿਹਾ ਤੇ ਉਹਨੂੰ ਪਤਾ ਲੱਗ ਗਿਆ ਕਿ ਆਖਿਰਕਾਰ ਸਿੱਖਾਂ ਤੋਂ ਬਿਨਾਂ ਹੁਣ ਇਸ ਧਰਤੀ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ ਤੇ ਮੈਂ ਇਸ ਧਰਤੀ ਤੇ ਲੋਕਾਂ ਤੋਂ ਲੁੱਟਣਾ ਆ। ਅਫਗਾਨਿਸਤਾਨ ਦਾ ਹਿੱਸਾ ਬਣਾ ਲਿਆ ਸੀ ਪੰਜਾਬ ਉਸਨੇ, ਤੇ ਗਵਰਨਰ ਇੱਥੇ ਹੁਣ ਮੇਰੀ ਮਰਜ਼ੀ ਦਾ ਲੱਗੇਗਾ ਪਰ ਮੇਰੀ ਤੋਂ ਵੱਧ ਕੇ ਸਿੱਖਾਂ ਦੀ ਮਰਜ਼ੀ ਚੱਲੇਗੀ ਇੱਥੇ। ਫਿਰ ਉਹਨੇ ਟਰਾਈ ਕੀਤੀ ਵੀ ਸਿੱਖਾਂ ਨੂੰ ਨਾਲ ਰਲਾ ਲਵਾਂ, ਮਤਲਬ ਲੈਣ ਦੇਣ ਕਰਕੇ ਜਿਵੇਂ ਆਹ ਰਾਜਸੀ ਲੋਕ ਕਰਦੇ, ਤੇ ਉਹਨਾਂ ਕਿਹਾ ਵੀ ਇਹ ਲੈਣ ਦੇਣ ਵਾਲਾ ਚੱਕਰ ਕੋਈ ਨਹੀਂ ਗਾ, ਇਹ ਤੇ ਕੰਪਲੀਟ ਫਰੀਡਮ ਆ, ਸੰਪੂਰਨ ਆਜ਼ਾਦੀ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਾ ਵੀ ਰਿਹਾ ਆ ਤੇ ਆਪ ਦੇਖੋਗੇ ਮੁਗਲਾਂ ਤੋਂ ਖੋਇਆ ਸੀਗਾ, ਕਹਿਣ ਨੂੰ ਤੇ ਮੁਗਲ ਹੀ ਸੀਗੇ ਸਾਰੇ ਜਿੰਨੇ ਮੁਸਲਿਮ ਹੁਕਮਰਾਨ ਸੀਗੇ, ਸਿੱਖ ਉੱਥੇ ਰਾਜਾ ਬਣ ਕੇ ਉਸਨੇ ਹਕੂਮਤ ਜਿਹੜੀ ਉਹ ਚਲਾਈ ਉਸ ਰੂਪ ਦੇ ਅੰਦਰ, ਸਿੱਖਾਂ ਦੀ ਹਕੂਮਤ ਜਾ ਰਹੀ ਤੇ ਮੁਸਲਮਾਨਾਂ ਤੋਂ ਖੋਈ ਸੀ ਤੇ ਮੁਸਲਮਾਨ ਤੇ ਖੁਸ਼ ਹੋਣਾ ਚਾਹੀਦਾ? ਸਭ ਤੋਂ ਵੱਧ ਰੋ ਰਿਹਾ ਮੁਸਲਮਾਨ ਆ, ਅਸੀਂ ਜੰਗਨਾਮਾ ਪੜ੍ਹਦੇ ਹਾਂ ਸ਼ਾਹ ਮੁਹੰਮਦ, ਉਹ ਵਾਰ ਵਾਰ ਕੀਰਨੇ ਪਾ ਰਿਹਾ ਵੀ ਇਹ ਜਿਹੜਾ ਰਾਜ ਸੀਗਾ ਇਹ ਰਾਜ ਸਾਡੇ ਤੋਂ ਨਹੀਂ ਸੀ ਜਾਣਾ ਚਾਹੀਦਾ। ਮੁਰਾਦ ਇਹ ਉਹਨਾਂ ਨੇ ਵਾਕਿਆ ਚ ਮਨੁੱਖ ਨੂੰ ਸੰਪੂਰਨ ਆਜ਼ਾਦੀ ਦਿੱਤੀ, ਕੰਪਲੀਟ ਫਰੀਡਮ, ਪ੍ਰੋਸਪਰ ਪਿਕਚਰ ਬਿਲਡ ਕੀਤੀ, ਐਸੀ ਪਿਕਚਰ ਜਿਹਦਾ ਮੰਜ਼ਰ ਕਦੀ ਸ਼ਾਇਦ ਯੂਰਪ ਵਿੱਚ ਵੀ ਕਿਸੇ ਨੇ ਨਹੀਂ ਸੋਚਿਆ ਹੋਣਾ। ਬਿਲਕੁਲ ਰੈਵਨਿਊ ਦੇ ਲੈਵਲ ਤੋਂ, ਟੈਕਸ ਦੇ ਲੈਵਲ ਤੋਂ, ਕਾਨੂੰਨ ਦੇ ਪੱਖ ਤੋਂ, ਹਰ ਚੀਜ਼ ਤੋਂ ਆਜ਼ਾਦੀ। ਹੈ ਜਿਹੜੀ ਬੇਨਤੀ ਕਰਨ ਲੱਗਾ ਸੀਗਾ ਉਹ ਚ ਹੁੰਦਾ ਇਹ ਕਿ ਅਬਦਾਲੀ ਆ ਕੇ ਲਾਹੌਰ ਬੈਠਾ ਆ ਤੇ ਇਸ ਨੂੰ ਪਤਾ ਲੱਗਾ ਵੀ ਇੱਥੇ ਜਿਹੜੀ ਪੰਗੀ ਮਿਸਲ ਵਾਲੇ ਨੇ ਉਹ ਆਲੇ ਦੁਆਲੇ ਨੇੜੇ ਹੀ ਨੇ ਤੇ ਸਰਦਾਰ ਗੁੱਜਰ ਸਿੰਘ ਸੀਗੇ ਉਹਨਾਂ ਦੇ ਕੋਲ ਉਸਨੇ ਆਪਣੇ ਵੱਲੋਂ ਏਲਚੀ ਭੇਜਿਆ, ਇਹਨੂੰ ਮੈਂ ਗਵਰਨਰ ਲਾ ਦਿੰਦਾ ਵਾਂ ਲਾਹੌਰ ਦੇ ਵਿੱਚ, ਮੇਰਾ ਬਿਠਾਇਆ ਗਵਰਨਰ ਹੋਏਗਾ, ਲੋਕਾਂ ਨੂੰ ਲੁੱਟੇਗਾ ਠੱਗੇਗਾ, ਨਾਲੇ ਲੋਕਾਂ ਨੂੰ ਲੁੱਟ ਠੱਗ ਕੇ ਆਪ ਖਾਏਗਾ, ਨਾਲੇ ਮੈਨੂੰ ਖਵਾਏਗਾ, ਗੱਲ ਬਣ ਗਈ, ਮੈਨੂੰ ਹੋਰ ਕੀ ਚਾਹੀਦਾ, ਮੈਨੂੰ ਇੱਕ ਨਾਲੇ ਸਿੱਖ ਸਲਾਮ ਕਰਨ ਲਈ ਮਿਲ ਜਾਏਗਾ, ਮੇਰੀ ਹੋਰ ਹਕੂਮਤ ਵਧੇਗੀ। ਐਵੇਂ ਰਾਜਸੀ ਲੋਕ ਸੋਚਦੇ, ਇਸ ਤਰੀਕੇ ਦੀ ਹੁੰਦੀ, ਲੁੱਟ ਦਾ ਇੱਕ ਮਾਡਲ ਬਿਲਡ ਕਰਨਾ, ਆਹ ਨਹੀਂ ਤੇ ਆਹ ਮਾਡਲ ਚੱਲੇਗਾ, ਅੱਬਲ ਤੇ ਮੇਰਾ ਮਾਡਲ ਪਹਿਲਾਂ ਉਹ ਚੱਲੇ ਨਹੀਂ, ਉਹ ਚੱਲਦਾ ਆਹ ਤੇ ਚੱਲੇਗਾ ਇਹਦਾ ਮਾਡਲ। ਖੈਰ ਉਹ ਭੇਜਿਆ ਉਹ ਸਰਦਾਰ ਗੁੱਜਰ ਸਿੰਘ ਕੋਲ, ਜਿਹੜੇ ਅਫਗਾਨੀ ਮੇਵੇ ਹੁੰਦੇ ਨੇ ਸੁੱਕੇ ਮੇਵੇ ਡਰਾਈ ਫਰੂਟ, ਉਹਦੀ ਟੋਕਰੀ ਲੈ ਕੇ ਵੱਡੀ ਸਾਰੀ ਇਹਦਾ ਅਫਗਾਨੀ ਏਲਚੀ ਪਹੁੰਚ ਗਿਆ, ਕਹਿੰਦਾ ਲਓ ਜੀ ਆ ਤੁਸੀਂ ਲਵੋ, ਸ਼ਾਹ ਵੱਲੋਂ ਤੁਹਾਨੂੰ ਦੋਸਤੀ ਦਾ ਸੱਦਾ ਭੇਜਿਆ। ਹੁਣ ਇਹਦਾ ਮਤਲਬ ਕੀ ਹੈ ਵੀ ਅਫਗਾਨੀ ਮੇਵੇ ਖਾਓ, ਸਾਡੇ ਨਾਲ ਰਲ ਕੇ ਮਾਲ ਤਾਲ ਖਾਓ, ਸਾਰਾ ਬਣ ਗਈ ਗੱਲ। ਅੱਗੇ ਸਰਦਾਰ ਗੁੱਜਰ ਸਿੰਘ ਸੀਗੇ ਉਹ ਏਲਚੀ ਆਏ ਹੋਏ ਉਹਨੂੰ ਕਹਿੰਦੇ ਵੀ ਇੱਕ ਪਲ ਰੁਕੀ ਇੱਥੇ, ਟੋਕਰੀ ਥੱਲੇ ਨਾ ਰੱਖੀ, ਹੱਥੇ 'ਚ ਹੀ ਰੱਖ ਟੋਕਰੀ। ਉਹਨੇ ਹੱਥੇ 'ਚ ਟੋਕਰੀ ਫੜੀ ਹੈ, ਉਹਨੇ ਸੋਚਿਆ ਵੀ ਸ਼ਾਇਦ ਕੋਈ ਸਪੈਸ਼ਲ ਰਿਚੁਅਲ ਕਰਕੇ ਟੋਕਰੀ ਅੰਦਰੋਂ ਰਿਸੀਵ ਕਰੇਗਾ ਮੇਰੇ ਕੋਲ। ਮੇਵੇ ਆਏ ਨੂੰ ਅਫਗਾਨੀ ਅੰਦਰ ਗਏ, ਸੁੱਕੇ ਛੋਲਿਆਂ ਦੀ ਜਿਹੜੀ ਛੋਟਾ ਤੂਤ ਦੀਆਂ ਛੱਟੀਆਂ ਦਾ ਬਣਿਆ ਹੋਇਆ ਛਿੱਕੂ ਅਸੀਂ ਜਿਹਨੂੰ ਕਹਿ ਦਿੰਦੇ ਹਾਂ, ਉਹ ਲਿਆ, ਉਹਦੇ ਨਾਲ ਭਰਿਆ, ਭਰ ਕੇ ਤੇ ਉਹ ਟੋਕਰੀ ਉੱਤੇ ਲਿਆ ਕੇ ਰੱਖ, ਕਹਿੰਦਾ ਜਾ ਆਪਣੇ ਸ਼ਾਹ ਨੂੰ ਵਾਪਸ ਦੇ ਦੇ ਜਾ ਕੇ। ਇਹ ਕੀ ਹੈ? ਇਹ ਅਸਲ ਦੇ ਵਿੱਚ ਇੱਕ ਭਾਸ਼ਾ ਬੋਲੀ ਜਾ ਰਹੀ ਹੈ, ਉਹ ਕਹਿ ਰਿਹਾ ਮੇਰੇ ਨਾਲ ਹੱਥ ਮਿਲਾ ਤੇ ਮੇਵੇ ਖਾ। ਉਹ ਕਹਿੰਦਾ ਸੱਜਣਾ ਇਹਨਾਂ ਮੇਵਿਆਂ ਦੀ ਖਾਹਿਸ਼ ਨਹੀਂ ਗੀ, ਇਹਨਾਂ ਮੇਵਿਆਂ ਦੀ ਥਾਂ ਤੇ ਸੁੱਕੇ ਛੋਲੇ ਚੱਬ ਲਵਾਂਗੇ, ਪਰ ਤੇਰੇ ਨਾਲ ਹੱਥ ਨਹੀਂ ਮਿਲਾਵਾਂਗੇ।
बस्ता टूटी चौपड़ी चीर सब छिन्ना, जात ना पत ना आदर उद्यान पर मिन्ना, क्या पर राजा सगली सृष्ट का हर नाम मन पिन्ना। जो नाम ते नामी की बात आ जाए ना, फिर सृष्टि की बादशाह हत्या। असि वक्ती तौर पर चीजा के उफान देखते हैं, तो कई बार डरते भी हाँ, कई बार अपने तरह की ट्रांसलेशन भी करते हैं। कुदरत जो करती अपने हुक्म बहुत वधिया करती है। असी गुरु महाराज ने एक उम्मत पैदा की जिहड़ी असूलों से खड़ी है। वह असूलों से खड़ी उम्मत ने उत्थे एक अपना जीवन का विहार लोगों के सामने डेमोस्ट्रेट किया। अल्टीमेटली अंग्रेज पहुँच गया उत्थे। अंग्रेज ने केड़ी केड़ी बेईमानी नहीं की। अज मैं क्या ट्रुथ एंड रिकनसीलेशन दिन नूं मनाया जा रहा है इत्थे, ते इहदे उत्ते कीते हुए पुराने जिहड़े जुलम सीगे इत्थों दे ओरिजिनल कम्यूनिटी ते, उन्हां दे बाबत सॉरी फील की जा रही। भई असी इस चीज़ नूं एक्सैप्ट करदे हां, साडे तों गलतियां होईआं, असी गलत कीता है। हुण इतिहास नहीं बदल सकते, पर अज तों लकीर सही खिच के तुरीए, ते भई जिहड़ा जिहदे नाल गलत होया आ, अगे तो वादा करिए, नवा इतिहास लिखिए, नवी एक नवा भविख लिखिए कि असी गलत नहीं करांगे। इस रूप में बात हुई अजे साढ़े नाल जी ट्रुथ एंड रिकनसीलेशन की गल चलनी है। पहला तो अंग्रेजा वालों चलनी चाहिए। जिहड़ा ब्रिटिश क्राउन आ, कभी वह ईमानदारी आके बैठे कहे भाई गुनाह किया। सरदार दलीप सिंह किने हक दिता सी चक के लिया का पंजाब को? 6 साल के बच्चे की सिखी न खारज कराने वास्ते भाई किन्ने राइट दिता सी तुहानू? 6 साल के बच्चे का कंसेंट हुंदा है। कोहेनूर हीरा 6 साल के दलीप सिंह ने राणी नू पेश करता, हद हो गई। बच्चे तो चीज खोई, तुसी हक मंदे अपना, मतलब अजे तो सच बड़ी पिछों लाइन शुरू होनी है। इथों बात शुरू होएगी, फिर करद्या करद्या अगे अगे उथों तक जिन्हां दे नाल साडे मतलब फांसियां दे रस्से चुमे 93-94% काले पानियां नूं गए सब कुछ। ते क्या गया भी हाँ भी इत्थे इस खिते दे विच अपना जिहड़ा है सुख शांति नाल रहणगे। इस रूप दे विच उन्हां कहा भी सुख शांति रहना, चलो ठीक है, सानू एटलीस्ट साडी लैंगुएज दे बेसिस दे उत्ते कुछ राइट्स मिल जाण। कहिंदा तब समा और था, अब समा और है, भाई टाइम बदल गया। हाँ, ये ट्रुथ एंड रिकनसीलिएशन होनी चाहिए। भाई किवें समा बदल गया, किसने गुनाह किया, गलती किसने की? वो अपनी गलती रियलाइज करे, वो माफी मंगे। इस सारिया चीजा इस रूप में होन तां ते बात बड़े अगर अग्रसर हो उस रूप दे विच। खैर जिहड़ी मैं बेनती कर रहा उस रूप के अंदर कि उस सारे खिते चो जिहड़ी कहानी लिखी जा रही सी, अंग्रेज ने इंतहा की जुलम दी। ਚੇਲਿਆਂ ਵਾਲੀ ਤੋਂ ਬਾਅਦ ਸਰਦਾਰ ਸ਼ੇਰ ਸਿੰਘ ਸੰਧਾ ਵਾਲੀਆਂ ਨੂੰ ਜਿਵੇਂ ਫੜਿਆ ਗਿਆ, ਜਿਵੇਂ ਹਾਲਾਂਕਿ ਜੰਗ ਤੇ ਸਭ ਹੀ ਬਰਾਬਰ ਸੀ ਆਲਮੋਸਟ, ਯੂਪੀ 'ਚ ਲਿਆ ਕੇ ਜਿਵੇਂ ਜ਼ੁਲਮ ਕੀਤੇ ਗਏ, ਜਿਵੇਂ ਮਹਾਰਾਣੀ ਜਿੰਦਾਂ ਨੂੰ ਮਤਲਬ ਉਹਦੇ ਪੁੱਤ ਦੇ ਹੁੰਦਿਆਂ ਉਹਦੇ ਤੋਂ ਜੁਦਾ ਕਰਕੇ ਕਿਵੇਂ ਉਹਨੂੰ ਜਲਾਏ ਵਤਨ ਕਰਵਾਇਆ, ਕਿਵੇਂ ਸਭ ਚੀਜ਼ਾਂ ਸਾਰੀਆਂ ਉਸ ਰੂਪ ਦੇ ਸਾਹਮਣੇ ਆਈਆਂ। ਪਰ ਅਲਟੀਮੇਟਲੀ ਸਮਾਂ ਆ ਗਿਆ ਜਦੋਂ 1857 ਆਉਂਦਾ, ਜਿਹਨੂੰ ਕਹਿੰਦੇ ਨੇ ਵੀ ਪਹਿਲੀ ਲੜਾਈ ਹੋਈ ਆਜ਼ਾਦੀ ਦੀ ਜੰਗ ਤੋਂ ਆਜ਼ਾਦੀ ਚਾਹਿਆ ਤੇ ਗਦਰ ਸੀਗਾ, ਸਿਪਾਹੀਆਂ ਨੇ ਕੀਤਾ, ਉਹਨਾਂ ਦੇ ਆਪੋ ਆਪਣੇ ਮਸੂਲ ਸੀਗੇ। ਬਹਾਦਰ ਸ਼ਾਹ ਜਿਹੜਾ ਮੁਗਲੀਆ ਹੁਕਮਰਾਨ ਦਾ ਆਖਰੀ ਬਾਦਸ਼ਾਹ ਸੀਗਾ, ਉਹਨਾਂ ਦਾ ਅੰਗਰੇਜ਼ਾਂ ਦਾ ਪੈਨਸ਼ਨਰ ਸੀਗਾ, ਪੈਨਸ਼ਨ ਦੀ ਲੜਾਈ ਕਰਕੇ ਉਹ ਸਾਰਾ ਕੁਛ ਮੁਸੀਬਤ ਪਈ ਉਹਨੂੰ, ਪੈਨਸ਼ਨ ਘੱਟ ਗਈ ਸਭ ਕੁਛ। ਪਰ ਹਾਂ, ਉਹ ਸਾਰੇ ਦੇ ਜਦੋਂ ਸਿਪਾਹੀ ਬਾਗੀ ਹੋਇਆ, ਜਿਹੜਾ ਸਿਪਾਹੀ ਇਹ ਕਹਿੰਦਾ ਸੀਗਾ ਕਿ ਹਮਨੇ ਲਾਹੌਰ ਮਾਰਾ, ਹਮਨੇ ਪਿਸ਼ੌਰ ਮਾਰਾ, ਵੀ ਅਸੀਂ ਤੇ ਲਾਹੌਰ ਜਿੱਤ ਦਿੱਤਾ। ਲਾਹੌਰ ਜਿੱਤਣਾ ਕੋਈ ਸੌਖਾ ਸੀਗਾ? ਸਿੱਖਾਂ ਨੂੰ ਅਸੀਂ ਹਰਾਏ ਕਹਿੰਦੇ ਸੀਗੇ, ਅੰਗਰੇਜ਼ ਨੂੰ ਕਹਿੰਦੇ ਸੀਗੇ ਵੀ ਤੁਸੀਂ ਹਰਾ ਜਿੱਤ ਹੀ ਨਹੀਂ ਸਕਦੇ, ਅਸੀਂ ਤੁਹਾਨੂੰ ਜਿੱਤ ਕੇ ਲਾਹੌਰ ਦਿੱਤਾ, ਪਿਸ਼ੌਰ ਦਿੱਤਾ। ਇਸ ਕਿਸਮ ਦੀਆਂ ਗੱਲਾਂ ਹੁੰਦੀਆਂ। ਤੇ ਉਹਨਾਂ ਕਹਿੰਦਾ ਹੁਣ ਅਸੀਂ ਅੰਗਰੇਜ਼ ਭਜਾ ਦਿੰਦੇ ਹਾਂ, ਤੇ ਉਹ ਫਿਰ ਅੰਗਰੇਜ਼ਾਂ ਨੂੰ, ਜਦੋਂ ਅੰਗਰੇਜ਼ਾਂ ਨਾਲ ਉਹ ਸਾਰੀ ਗੱਲਬਾਤ ਹੋਈ, ਜਿਹੜਾ ਜ਼ੁਲਮ ਕੀਤਾ ਅੰਗਰੇਜ਼ਾਂ ਦੇ ਬੱਚਿਆਂ ਤੇ, ਇਸਤਰੀਆਂ ਤੇ, ਔਰਤਾਂ ਤੇ, ਕੋਈ ਪੂਰਾ ਤੁਸੀਂ ਦੇਖੋ ਪਤਾ ਲੱਗਦਾ ਕਿਵੇਂ। ਉਸ ਵਕਤ ਜੇ ਕਿਤੇ ਥੋੜਾ ਬਹੁਤਾ ਕਿਤੇ ਅੰਗਰੇਜ਼ ਦੇ ਪਰਿਵਾਰ ਬਚੇ, ਤੇ ਕਿੱਥੇ ਬਚੇ? ਜਿੱਥੇ ਕਿਤੇ ਕੋਈ ਸਿੱਖ ਪਰਿਵਾਰ ਮੌਜੂਦ ਸੀ ਜਾਂ ਕਿਤੇ ਸਿੱਖ ਰਿਆਸਤਾਂ ਮੌਜੂਦ ਸੀਗੀਆਂ, ਦੈਨ ਦੇ ਰਿਲਾਈਜ਼ ਨਹੀਂ ਕੋਈ ਕਮਿਊਨਿਟੀ ਹੈ ਜਿਹੜੀ ਐਥਿਕਸ ਤੇ ਖੜਦੀ ਆ। ਫਿਰ ਸਾਡੇ ਬਾਬਤ ਇਹਨਾਂ ਦੀ ਅਪਰੋਚ ਬਦਲੀ। ਉਨੀ ਦੇਰ ਤੱਕ ਹਾਲਾਤ ਬਦਲ ਚੁੱਕੇ ਸੀਗੇ। ਬਹੁਤ ਵੱਡਾ ਸਿੱਖਾਂ ਦਾ ਹਿੱਸਾ, ਖਾਸ ਕਰਕੇ ਸਿੱਖ ਜਵਾਨਾਂ ਦਾ, ਉਹ ਕਤਲ ਕੀਤਾ ਜਾ ਚੁੱਕਾ ਸੀਗਾ। ਸਰਵਾਈਵਲ ਵਾਸਤੇ
ਸਿੱਖਾਂ ਨੂੰ ਉਸ ਰੂਪ ਵਿੱਚ ਆਉਣਾ ਪਿਆ। ਔਰ ਅਲਟੀਮੇਟਲੀ ਦੇਰ ਨਹੀਂ ਲੱਗੀ, ਜਿਹੜਾ ਬਹਾਦਰੀ ਦਾ ਸਭ ਰੰਗ ਵਗੈਰਾ ਪਾਇਆ ਸੀਗਾ ਬਾਹਰ ਆ ਰਿਹਾ। ਅੰਗਰੇਜ਼ ਫਿਰ ਸਿੱਖੀ ਪ੍ਰੈਕਟਿਸ ਨੂੰ, ਸਿੱਖੀ ਐਕਸਰਸਾਈਜ਼ ਨੂੰ ਉਹਨੇ ਕਿਤੇ ਫਿਰ ਉਸ ਰੂਪ ਵਿੱਚ ਡਾਇਰੈਕਟਲੀ ਚੈਲੇਂਜ ਨਹੀਂ ਕੀਤਾ, ਬਲਕਿ ਉਹਨੇ ਕਿਹਾ ਵੀ ਕੋਈ ਨਾ ਤੁਸੀਂ ਆਪਣੀ ਐਕਸਰਸਾਈਜ਼ ਕਰੋ। ਹਾਂ, ਫਿਰ ਜਿਹੋ ਜਿਹੇ ਹਾਲਾਤ ਸੀਗੇ ਸਾਡੇ ਬਜ਼ੁਰਗ ਉਸ ਰੂਪ ਵਿੱਚ ਅੰਗਰੇਜ਼ਾਂ ਦੇ ਨਾਲ, ਉਹਨਾਂ ਦੀਆਂ ਫੌਜਾਂ 'ਚ ਵੀ ਰਹੇ, ਕੰਟਰੈਕਟਰ ਵੀ ਰਹੇ ਸਾਰੇ। ਫਿਰ ਵਿਸ਼ਵ ਜੰਗਾਂ ਹੋਈਆਂ, ਆਲਮੀ ਜੰਗਾਂ ਜਿਹੜੀਆਂ ਨੇ, ਫਿਰ ਜਿਹੜੇ ਹੱਥ ਵਿਖਾਏ ਸਾਡੇ ਬਜ਼ੁਰਗਾਂ ਨੇ ਉਹਨਾਂ ਜੰਗਾਂ ਦੇ ਵਿੱਚ, ਉਹਦਾ ਫਿਰ ਤੁਹਾਨੂੰ ਮਾਨਤਾ ਮਿਲੀ ਵਰਲਡ ਵਾਈਡ। ਤੁਸੀਂ ਬੈਲਜੀਅਮ ਚਲੇ ਜਾਓ, ਫਰਾਂਸ ਚਲੇ ਜਾਓ, ਇਹਨਾਂ ਪੱਗਾਂ ਬਾਰੇ, ਇਹਨਾਂ ਸਰੂਪ ਬਾਰੇ ਇਤਿਹਾਸ ਲਿਖਿਆ ਤਾ ਪੂਰਾ। ਇਹ ਕੁਦਰਤ ਕਰਦੀ ਹੈ ਸਭ। ਰਾਜਾ ਹੋਣਾ ਧਰਤੀ ਤੇ ਚਾਰ ਦਿਨ ਕੋਈ ਸਿਰਫ ਆਪਣਾ ਨਾਂ ਲਿਖਾ ਜੇ ਮੈਂ ਇਸ ਤਰ੍ਹਾਂ ਦਾ ਰਾਜਾ ਹੋਣਾ ਨਹੀਂ। ਰਾਜਾ ਸਗਲੀ ਸ੍ਰਿਸ਼ਟ ਕਾ ਅਸੂਲਾਂ ਤੇ ਖੜਨਾ। ਗੱਲ ਇਹ ਹੈ ਕਿ ਚਲੋ ਸੁੰਦਰਤਾ ਦੀ ਗੱਲ ਹੋ ਰਹੀ, ਖੂਬਸੂਰਤੀ ਦੀ ਗੱਲ ਹੋ ਰਹੀ, ਪੰਜਾਬੀ ਦਾ ਈਡੀਅਮ ਹੈ, ਆਪਣੇ ਜ਼ਰੂਰ ਪੜ੍ਹਿਆ ਸੁਣਿਆ ਹੋਣਾ। ਕਹਿੰਦੇ ਵੀ ਸੋਹਣਾ ਸੋਹਣਾ, ਆਪਣੇ ਆਪ ਨੂੰ ਸੋਹਣਾ ਹਰ ਕੋਈ ਕਹਿੰਦਾ, ਪਰ ਸੋਹਣਾ ਤੇ ਉਦੋਂ ਸੋਹਣਾ ਅਖਵਾਉਂਦਾ ਜਦੋਂ ਕਹਿੰਦੇ ਨੇ ਉਸ ਸੋਹਣੇ ਦੀ ਸੌਂਕਣ ਵੀ ਕਹੇ ਵੀ ਆਹ ਸੋਹਣਾ ਆ, ਤਾਂ ਜਾਣੋ ਸੋਹਣਾ ਆ। ਜਿਸ ਦਿਨ ਉਹਨਾਂ ਨੂੰ ਕਹਿਣਾ ਪਏ ਹਾਂ ਆਹ ਹੈ, ਜਿਹਨੂੰ ਸੌਂਕਣ ਪੁਣਾ ਵੀ ਹੋਏ ਉਹਦੇ ਨਾਲ। ਇੰਗਲੈਂਡ ਦੇ ਅੰਦਰ ਕੰਜ਼ਰਵੇਟਿਵ ਪ੍ਰਾਈਮ ਮਿਨਿਸਟਰ ਸੀਗਾ ਜਦੋਂ ਪਿੱਛੇ ਉਹਨਾਂ ਨੇ ਫਸਟ ਵਰਲਡ ਵਾਰ ਸੈਲੀਬ੍ਰੇਟ ਕੀਤੀ ਹੈ 1914 ਤੋਂ 1917, 2014-2017 ਕੈਮਰੂਨ। ਤੇ ਜਦੋਂ ਆਰਕਾਈਵ ਦੇਖਦਾ ਵੀ ਕਿਤੇ ਦੇ ਦੇਖਾਂ ਸਾਡੀਆਂ ਟੈਂਕਾਂ ਤੇ, ਸਾਡੀਆਂ ਮਸ਼ੀਨ ਗੰਨਾਂ ਤੇ, ਜਿਹੜੇ ਮੋਰਚੇ ਤੇ ਸਿੱਖ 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 ਪੱਗਾਂ ਹੀ ਪੱਗਾਂ ਦਿਸ ਰਹੀਆਂ, ਇਹਨਾਂ ਨੂੰ ਤੁਸੀਂ ਕੁਛ ਵੀ ਟ੍ਰਿਬਿਊਟ ਨਹੀਂ ਕੀਤਾ। ਫਿਰ ਉੱਥੋਂ ਗੱਲ ਆਈ ਕੁਝ ਸਿੱਖਾਂ ਦੇ ਬੁੱਤ ਲਾਏ ਜਾਣ, ਇੰਗਲੈਂਡ 'ਚ ਬੁੱਤ ਲੱਗੇ ਸਿੱਖਾਂ ਦੇ। ਅਜੇ ਵੀ ਤੁਸੀਂ ਚਲੇ ਜਾਓ ਗ੍ਰੇਵਜ਼ੈਂਡ ਕੈਂਟੇਰੀਏ ਦੇ ਵਿੱਚ ਚਲੇ ਜਾਓਗੇ, ਰਿਵਰ ਸਾਈਡ 'ਤੇ ਜਾਓਗੇ, ਵੱਡਾ ਸਾਰਾ ਆਲੀਸ਼ਾਨ ਬੁੱਤ ਲੱਗਾ ਸਰਦਾਰ ਦਾ, ਪੱਗ ਬੰਨੀ ਹੱਥ ਦੇ ਵਿੱਚ ਇਸ ਰੂਪ ਦੇ ਵਿੱਚ। ਕੀ ਹੈ? ਇਹੀ ਹੈ ਧਰਤੀ 'ਤੇ ਫੁੱਟਪ੍ਰਿੰਟ ਪੈਂਦੇ। ਇਹ ਹੈ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮੰਨ ਕੇ। ਕੋਈ ਬੰਦਾ ਮਤਲਬ ਬਹੁਤ ਚੋਪੜੇ ਮੰਡੇ ਖਾ ਗਿਆ, ਕੁਝ ਕੁ ਰੁੱਖੀ ਸੁੱਖੀ ਖਾ ਗਿਆ, ਪਰ ਇਤਿਹਾਸ ਸਮੇਂ ਦੇ ਵਿੱਚ ਕੀ ਰੋਲ ਪਲੇ ਕਰਕੇ ਗਿਆ, ਇਹਦੀ ਬਾਤ ਕੀਤੀ। ਇੱਥੇ ਬਚਨ ਅਸੀਂ ਪੜ੍ਹਦੇ ਹਾਂ, ਭਗਤ ਨਾਮ ਜੀ ਦਾ ਵਾਕ ਪੜ੍ਹੋ, ਖੂਬ ਤੇਰੀ ਪਗਰੀ ਮਿੱਠੇ ਤੇਰੇ ਬੋਲ, ਦੁਆਰਕਾ ਨਗਰੀ ਕਾਹੇ ਕੇ ਮੰਗੋਲ। ਆਹ ਜਿਹੜੀ ਪੱਗ ਹੈ ਨਾ, ਇਹ ਆਲ ਦਾ ਵੇ ਈਰਾਨ ਤੋਂ ਅੱਗੇ ਤੋਂ ਸ਼ੁਰੂ ਹੁੰਦੀ ਹੈ ਤੇ ਬਰਮਾ ਤੱਕ, ਮਿਆਂਮਾਰ ਜਿਹਨੂੰ ਕਹਿੰਦੇ, ਇੱਥੋਂ ਤੱਕ ਜਾਂਦੀ ਹੈ। ਇਹਨਾਂ ਦੇ ਸਟਾਈਲ ਵੱਖਰੇ ਨੇ, ਸਭ ਉਸ ਰੂਪ ਦੇ ਵਿੱਚ ਆ। ਇੱਕ ਮੰਗੋਲ ਜਿਹੜੇ ਮੰਗੋਲੀਆ ਸੀਗੇ ਉਹ ਵੀ ਪੱਗ ਬੰਨਦੇ ਸੀ, ਤੇ ਦੁਆਰਕਾਧੀਸ਼ ਉਹ ਵੀ ਪੱਗ ਬੰਨਦਾ ਸੀ ਮੋਰ ਦਾ ਪੰਖ ਲਾ ਕੇ। ਇਹ ਸਾਰੇ ਦੀ ਬਾਤ ਕੀਤੀ, ਪਰ ਕਿਹਾ ਪਗੜੀ ਨਾ ਮੰਗੋਲਾਂ ਦੀ ਖੂਬ ਤੇ ਨਾ ਇੱਥੋਂ ਵਾਲਿਆਂ ਦੀ ਖੂਬ। ਖੂਬ ਪਗੜੀ ਕਿਹਦੀ ਹੈ? ਜਿਹਦੇ ਕੋਲ ਖੂਬ ਗੁਣ ਨੇ ਉਹਦੀ ਪਗੜੀ ਖੂਬ ਹੈ। ਖੂਬ ਤੇਰੀ ਪਗੜੀ ਮਿੱਠੇ ਤੇਰੇ ਬੋਲ, ਜਿਹਦੇ ਬੋਲਾਂ 'ਚ ਤਾਬ ਆ, ਸੱਚਾਈ ਹੈ, ਮਿਠਾਸ ਹੈ, ਅਪਣਤ ਆ। ਗੁਣਾਂ ਨਾਲ ਬੰਦਾ ਵੱਡਾ ਹੁੰਦਾ, ਗੁਣਾਂ ਨਾਲ ਬੰਦਾ ਸੁੰਦਰ ਹੁੰਦਾ। ਆਹ ਬਚਨ ਗੁਰੂ ਬਾਬਾ ਜੀ ਨੇ ਜਿਹੜਾ ਕਿਹਾ ਅੱਜ, ਕਿਹਾ ਮੁੱਖ ਸੁਹਾਵੇ ਨਾਮ ਚੋ, ਉਹੀ ਮੂੰਹ ਸੋਹਣੇ ਨੇ, ਉਹੀ ਸੋਭਨੀਕ ਨੇ, ਉਹੀ ਮੁੱਖਾਂ ਨੂੰ ਵਡਿਆਈ ਦੇਣੀ ਚਾਹੀਦੀ ਹੈ। ਨਾਮ ਚੋ, ਜਿਹੜੇ ਨਾਮ ਚਾਹੁੰਦੇ ਅੱਠ ਪਹਿਰ ਗੁਣ ਗਾਓ, ਅੱਠੋ ਪਹਿਰ ਜਿਹੜੇ ਰੱਬੀ ਗੁਣਗਾਨ ਦੇ ਵਿੱਚ ਰਹਿੰਦੇ, ਮੌਜੂਦ ਰਹਿੰਦੇ। ਹਮੇਸ਼ਾ ਇਹ ਅਹਿਸਾਸ ਰਹੇ, ਦੁੱਖ ਸੁੱਖ ਤਕਲੀਫ ਵੇਦਨ ਪੀੜਾ ਹਾਸੇ ਠੱਠੇ ਖੇੜੇ, ਇਹ ਜੀਵਨ ਦੀਆਂ ਧੁੱਪ ਛਾਵਾਂ ਤਰ੍ਹਾਂ ਆਉਂਦੇ ਜਾਂਦੇ ਰਹਿਣ, ਨਾ ਭੁੱਲੇ ਤੇ ਵਾਹਿਗੁਰੂ ਨਾ ਭੁੱਲੇ। ਆਠ ਪਹਿਰ ਗੁਣਗਾਓ, ਉਹਦਾ ਗੁਣਗਾਨ ਹੁੰਦਾ ਰਹੇ। ਨਾਨਕ ਦਰਗਹਿ ਮੰਨੀਐ ਮਿਲੀ ਨਿਥਾਵੇਂ ਥਾਉ, ਨਾਨਕ ਦਰਗਹਿ ਮੰਨੀਐ। ਬੰਦਾ ਪੂਰਾ ਜੀਵਨ ਬਤੀਤ ਕਰ ਜੇ, ਆਪਾਂ ਉਸ ਦਿਨ ਬਚਨ ਵਿਚਾਰ ਰਹੇ ਸੀ, ਵੱਡਾ ਹੋਵਾ ਦੁਨੀਦਾਰ, ਬੜਾ ਵੱਡਾ ਦੁਨੀਆਦਾਰ ਸੀਗਾ ਜੀ, ਬੜੀ ਸੋਭਾ ਸੀਗੀ। ਹੋਇਆ ਕਿ ਜਦੋਂ ਉਹ ਸਮਾਂ ਆਇਆ, ਗੱਲ ਸੰਗਲ ਘੱਤ ਚਲਾਈ ਹੈ, ਭਾਈ ਇਹਦੇ ਨਾਲ ਚੰਗਾ ਘੱਟ ਦੁਨੀਦਾਰ ਹੋ ਜਾਂਦਾ, ਇਹਦੇ ਨਾਲ ਚੰਗਾ ਦੁਨੀਆਂ ਤੇ ਘੱਟ ਆਪਣੀ ਸੋਭਾ ਰੱਖਦਾ, ਪਰ ਐਟਲੀਸਟ ਰੱਬੀ ਦਰਗਾਹ ਨਾ ਹਾਰਦਾ ਜਾ ਕੇ। ਬਾਬਾ ਜੀ ਕਹਿੰਦੇ ਆਹ ਜਿਹੜੇ ਗੁਣਾਂ ਦੀ ਗੱਲ ਕਰ ਰਹੇ ਨਾ ਅਸੀਂ, ਇਹਦੇ ਨਾਲ ਨਾਨਕ ਦਰਗਹਿ ਮੰਨੀ ਹੈ, ਇਹ ਸ਼ੋਭਾ ਤੇਰੀ ਦਰਗਾਹ ਵਿੱਚ ਵੀ ਮੰਨੀ ਜਾਏਗੀ। ਹੋਏਗਾ ਮਿਲੀ ਨਿਥਾਵੇਂ ਥਾਂ, ਕਹਿੰਦੇ ਦਰਗਾਹ 'ਚ ਥਾਂ ਨਹੀਂ ਮਿਲਦੀ, ਬਾਬਾ ਜੀ ਕਹਿੰਦੇ ਤੈਨੂੰ ਨਿਥਾਵੇਂ ਨੂੰ ਵੀ ਥਾਂ ਮਿਲੇਗੀ, ਤੂੰ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਪਏਗਾ। ਅੱਗੇ ਹੈ ਪੌੜੀ, ਬਾਹਰ ਭੇਖ ਨਾ ਪਾਈਏ ਪਰ ਅੰਤਰ ਜਾਮੀ, ਧਰਮ ਭੇਖ ਵਿੱਚ ਨਹੀਂ। ਬਾਬਾ ਜੀ ਨੇ ਵਾਰ ਵਾਰ ਕੀਤਾ ਬਾਤ ਕੀਤੀ, ਅਸੀਂ ਪਿੱਛੇ ਸਾਰਾ ਪੂਰਾ ਭੇਖ ਦੇ ਉੱਤੇ ਪੌੜੀ ਪੜ੍ਹ ਕੇ ਆਏ ਹਾਂ।
एक ही प्रभु ने लब्बई बिन सच्ची सिखन पौड़ी पढ़ रहे से। इथे बचन क्या वाहगुरु बारे चेते रख, बाहर भेख ना पाईए प्रभ अंतर जामी। गुरु महाराज कहिंदे मथा तिलक हथ माला बाना लोगन राम खिलोना जाना। खड़ावा समझे तुसी ਉਤੇ ਅੰਤਰ ਜਾਮੀ ਅੰਦਰ ਨੂੰ ਪੜ ਲੈਂਦਾ ਘੱਟ ਘੱਟ ਕੇ ਪਟ ਪਟ ਕੀ ਜਾਣਾ ਭਲੇ ਬੁਰੇ ਕੀ ਪੀਰ ਪਛਾਣਾ ਕੀ ਨਹੀਂ ਜਾਣਦਾ ਕੀ ਭਲਾ ਕੀ ਬੁਰਾ ਬੰਦੇ ਅੰਦਰੋਂ ਬਾਹਰੋਂ ਇੱਕ ਹੋ ਜਾ। ਬਾਬਾ ਫਰੀਦ ਜੀ ਦਾ ਬਚਨ ਦਿਲੋਂ ਮੁਹੱਬਤ ਜਿਨ ਸੇਈ ਸੱਚੇ ਆ ਜਿਨ ਮਨ ਹੋਰ ਮੁੱਖ ਹੋਰ ਸੇ ਕਾਂਢੇ ਕੱਚੇ ਆ। ਨਾ ਕੱਚੇ ਨਹੀਂ ਬਣਨਾ, ਇਹ ਤਾਂ ਹੋ ਪਾਏਗਾ ਜੇ ਸਮਝਾਂਗੇ ਅੰਤਰ ਜਾਮੀ ਅੰਦਰ ਨੂੰ ਪੜਦਾ ਆ ਉਹਨੂੰ ਸਭ ਪਤਾ ਕੀ ਲੁਕਾਵਾਂ ਕੀ ਛੁਪਾਵਾਂ ਉਹਦੇ ਤੋਂ। ਕਿਹਾ ਬਾਹਰ ਭੇਖ ਨਾ ਪਾਈਏ ਪ੍ਰਭ ਅੰਤਰ ਜਾਮੀ, ਇੱਕ ਹਰ ਜਿਓ ਬਾਹਰ ਹੀ ਸਭ ਫਿਰਿਆ ਨਿਕਾਮੀ। ਵਾਹਿਗੁਰੂ ਤੋਂ ਉਹਦੇ ਨਿਰਮਲ ਭੈ ਭਾਵ ਤੋਂ ਰਹਿਣ ਤੋਂ ਬਿਨਾਂ ਸਾਰੇ ਦੇ ਸਾਰੇ ਕੰਮ ਨਿਕਾਮੀ ਨੇ, ਕਿਸੇ ਕੰਮ ਨਹੀਂ ਆਉਣ ਵਾਲੇ। ਮੈਂ ਬਾਹਰੋਂ ਕਹਾਂ ਰੱਬ ਵੇਖਦਾ ਆ, ਰੱਬ ਤੋਂ ਡਰਨਾ ਚਾਹੀਦਾ। ਮੌਕਾ ਬਣੇ ਨਾ ਰੱਬ ਚੇਤੇ ਆਵੇ ਨਾ ਰੱਬ ਦੀ ਪਰਵਾਹ ਹੋਏ, ਸਾਰੇ ਕੰਮ ਨਿਕਾਮੀ ਬੇਕਾਰ। ਉਹਦੀ ਗੱਲ ਕੀਤੀ ਕਿਹਾ ਇੱਕਸ ਹਰ ਜਿਓ ਬਾਹਰ ਹੀ ਸਭ ਫਿਰਿਆ ਨਿਕਾਮੀ, ਮਨ ਰਤਾ ਕੁਟੰਬ ਸਿਉ ਨਿਤ ਗਰਭ ਫਿਰਾਮੀ। ਜਿਹੜਾ ਮਨ ਆ ਇਹ ਹੰਕਾਰ ਦੇ ਵਿੱਚ ਤੇ ਉਹ ਇਸ ਰੂਪ ਵਿੱਚ ਗਲਤਾਨ ਹੋ ਗਿਆ ਕਿਉਂਕਿ ਕੁਟੰਬ ਵਿੱਚ ਇਹ ਸੱਚਾਈ ਹੈ। ਅਸੀਂ ਕਬਜ਼ੇ ਦੀ ਬਿਰਤੀ 'ਚ ਜੀਨੇ ਆ ਤੇ ਕਬਜ਼ੇ ਦੀ ਬਿਰਤੀ ਦੇ 'ਚ ਇਹ ਹੁੰਦਾ ਕਿ ਆਲੇ ਦੁਆਲੇ ਦੇ ਮੈਂਬਰ ਜੀ, ਸਪੋਜ਼ ਘਰ ਦਾ ਬੱਚਾ ਚੰਗਾ ਕੰਮ ਕਰੇ ਖੁਸ਼ੀ ਹੁੰਦੀ ਹੈ, ਖੁਸ਼ੀ ਹੋਣੀ ਚਾਹੀਦੀ ਹੈ, ਪਰ ਗੁਮਾਨ ਨਹੀਂ ਹੋਣਾ ਚਾਹੀਦਾ ਕਿਉਂਕਿ ਮੈਂ ਤੇ ਸਿਰਫ ਉਹਦਾ ਕਸਟੋਡੀਅਨ ਆ। ਵਾਹਿਗੁਰੂ ਨੇ ਕਈ ਵਾਰੀ ਹੁੰਦਾ ਮਾਪੇ ਸਾਡੇ ਕੋਲ ਆ ਕੇ ਵੀ ਰੋਣਗੇ, ਉਹ ਭਾਈ ਸਾਹਿਬ ਬਹੁਤ ਬੱਚਾ ਹੀ ਜਿਹੜਾ ਹੈਗਾ ਖਰਾਬ ਹੋ ਗਿਆ, ਤੇ ਮੈਂ ਤੁਸੀਂ ਕਿਉਂ ਰੋ ਰਹੇ ਹੋ? ਉਹ ਭਾਈ ਸਾਹਿਬ ਸਾਡਾ ਬੱਚਾ ਅੱਛਾ ਤੁਸੀਂ ਫਿਰ ਮਾੜੀਆਂ ਆਦਤਾਂ ਸਿਖਾਈਆਂ ਹੋਣਗੀਆਂ ਉਹਨਾਂ ਨੂੰ। ਮੈਂ ਸ਼ਾਇਦ ਕਿਤੇ ਬਾਤ ਸ਼ੇਅਰ ਕੀਤੀ ਹੈ, ਮੈਨੂੰ ਬਹੁਤ ਸਮਾਂ ਪਹਿਲਾਂ ਦਾ ਯਾਦ ਆ, ਪੈਸੀਫਿਕ ਦੇ ਵਿੱਚੋਂ ਮੈਨੂੰ ਇੱਕ ਕਾਲ ਆਈ ਤੇ ਉਹ ਵਿਜ਼ਨ ਪ੍ਰੋਗਰਾਮ ਸਾਡਾ ਜਾਂਦਾ ਹੁੰਦਾ ਸੀ ਉਹਨਾਂ ਦਿਨਾਂ 'ਚ, ਤੇ ਉਹਦੇ ਉੱਤੇ ਕਿਸੇ ਨੇ ਸੁਣਿਆ ਤੇ ਉਹ ਕਾਲ ਕੀਤੀ। ਮਾਂ ਆ ਤੇ ਮਾਂ ਰੋਈ ਜਾ ਰਹੀ ਹੈ ਤੇ ਅਖੀਰ ਕਹਿੰਦੀ ਭਾਈ ਸਾਹਿਬ ਤੁਹਾਨੂੰ ਫੋਨ ਕਰ ਰਹੀ ਹਾਂ ਪਰ ਨਾ ਮੈਂ ਰਹਿਣਾ ਨਹੀਂ, ਮਰ ਜਾਣਾ। ਇਨ ਵੇਸ਼ ਯੂ ਸਿੰਘ ਆਮ ਗੋਇੰਗ ਟੂ ਡੂ ਸੁਸਾਈਡ। ਮੈਂ ਕਿਹਾ ਜੀ ਵੀ ਮੈਨੂੰ ਜੇ ਦੱਸ ਪਾਓ ਵੀ ਆਖਿਰਕਾਰ ਇਸ ਲੈਵਲ ਤੇ ਕਿਉਂ ਆ ਗਏ, ਹੋਇਆ ਕੀ ਹੈ? ਉਹ ਫਿਰ ਦੱਸਣ ਲੱਗ ਗਈ ਬੱਚਾ ਖਰਾਬ ਹੋ ਗਿਆ, ਇਸ ਤਰ੍ਹਾਂ ਹੋ ਗਿਆ, ਇਸ ਤਰ੍ਹਾਂ ਹੋ ਗਿਆ। ਨਾਲ ਇਹਨੇ ਇਹ ਵੀ ਦੱਸਿਆ ਕਿ ਭਾਈ ਸਾਹਿਬ ਬੜੀ ਕੇਅਰ ਕੀਤੀ, ਘਰੇ ਫੂਡ ਖਵਾਉਂਦੀ ਹੁੰਦੀ ਸੀ, ਆਹ ਕਰਦੀ ਸੀ, ਆਹ ਕਰਦੀ ਸੀ, ਸਾਰੀਆਂ ਆਪਣੀਆਂ ਐਫਰਟ ਵੀ ਦੱਸ ਰਹੀ ਹੈ, ਨਾਲ ਬੱਚੇ ਦੀਆਂ ਮਾੜੀਆਂ ਆਦਤਾਂ ਦੱਸ ਰਹੀ। ਮੈਂ ਕਿਹਾ ਜੀ ਬਿਲਕੁਲ ਠੀਕ ਹੈ, ਤੁਹਾਨੂੰ ਵਾਕਿਆ 'ਚ ਮਰ ਜਾਣਾ ਚਾਹੀਦਾ ਬਿਨਾਂ ਦੇਰੀ ਤੋਂ, ਅਤੇ ਠੀਕ ਗੱਲ ਹੈ, ਤੁਸੀਂ ਬਹੁਤ ਗਲਤ ਕੰਮ ਕੀਤਾ, ਬੱਚੇ ਨੂੰ ਸ਼ਰਾਬ ਪੀਣੀ ਸਿਖਾਈ ਤੁਸੀਂ, ਤੁਸੀਂ ਬੱਚੇ ਨੂੰ ਆਹ ਗਲਤ ਕੰਮ ਸਿਖਾਇਆ। ਉਹ ਕਹਿੰਦੇ ਨਹੀਂ ਨਹੀਂ ਭਾਈ ਸਾਹਿਬ ਤੁਸੀਂ ਗਲਤ ਸਮਝ ਰਹੇ ਹੋ, ਮੈਂ ਨਹੀਂ ਸਿਖਾਇਆ, ਮੈਂ ਤਾਂ ਚੰਗਾ ਸਿਖਾਇਆ। ਮੈਂ ਕਿਹਾ ਜੇ ਤੁਸੀਂ ਸਾਰਾ ਕੁਝ ਚੰਗਾ ਸਿਖਾਇਆ ਤਾਂ ਫਿਰ ਤੁਸੀਂ ਕਿਉਂ ਮਰਨਾ ਹੈ? ਵਟ ਯੂ ਹੈਵ ਡਨ ਰੋਂਗ, ਹੱਦ ਹੋਈ ਵੀ ਕਿਉਂ ਇਸ ਰੂਪ ਵਿੱਚ ਆ? ਜਿਹੜਾ ਤੇਰਾ ਜਿੱਥੇ ਤੂੰ ਗਲਤ ਕੀਤਾ ਉਹਨੂੰ ਅਹਿਸਾਸ ਵੀ ਮੇਰੇ ਤੋਂ ਗਲਤ ਹੋਇਆ, ਅਦਰਵਾਈਜ਼ ਜਿਹੜਾ ਤੂੰ ਚੰਗਾ ਕੀਤਾ ਤੇਰਾ ਰੋਲ ਸੀ ਤੂੰ ਪਲੇ ਕਰਦਾ, ਬਾਕੀ ਕੁਦਰਤ ਦੀ ਖੇਡ ਹੈ। ਹਾਂ ਜੇ ਚੰਗਾ ਹੋ ਜਾਏ ਉਹਦਾ ਗੁਮਾਨ ਕੋਈ ਨਹੀਂ ਗਾ, ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ, ਮੈਂ ਤੇ ਆਪਣਾ ਰੋਲ ਹੀ ਪਲੇ ਕੀਤਾ। ਪਰ ਹੁੰਦਾ ਹੈ ਬੰਦਾ ਮੋਸਟਲੀ ਗੁਮਾਨ ਤੇ ਹਉਮੈ ਦੋਨੋਂ ਪਾਸੇ ਚੱਲਦੀ ਹੈ, ਇਹ ਤਿੱਖੀ ਤਲਵਾਰ ਦੀ ਤਰ੍ਹਾਂ। ਇਹ ਸਾਨੂੰ ਗੁਮਾਨ ਹੰਕਾਰ ਵੀ ਦਿੰਦੀ ਜਦੋਂ ਕੋਈ ਚੰਗਾ ਹੋ ਜਾਂਦਾ, ਜੇ ਕਿਤੇ ਨਾ ਹੁੰਦਾ ਫਿਰ ਸਾਨੂੰ ਤੜਪਾਉਂਦੀ ਵੀ, ਓਹੋ ਮੇਰਾ ਤੇ ਹੰਕਾਰ ਟੁੱਟ ਗਿਆ ਸਾਰਾ। ਗੁਰੂ ਬਾਬਾ ਜੀ ਨੇ ਇੱਥੇ ਬਾਤ ਕੀਤੀ, ਕਹਿਣ ਲੱਗੇ ਗੱਲ ਇਹ ਹੈ ਕਿ ਮਨ ਰਤਾ ਕੁਟੰਬ ਸਿਉ ਨਿਤ ਫਿਰੇ ਗੁਮਾਨੀ, ਨਿਤ ਗਰਭ ਫਿਰਾਮੀ। ਤੂੰ ਹਰ ਵਕਤ ਗਰਭ ਦੇ ਵਿੱਚ ਫਿਰ ਰਿਹਾ ਹੈ। ਕਿਆ ਫਿਰੇ ਗੁਮਾਨੀ ਜਗ ਮੈਂ, ਕਿਆ ਗਰਭ ਹੈ ਦਾਮੀ। ਦਾਮੀ ਦਮੜਿਆਂ ਵਾਲਾ, ਉਹ ਦਮੜਿਆਂ ਵਾਲਿਆ ਕਿਉਂ ਆਪਣੇ ਆਪ ਨੂੰ ਐਵੇਂ ਸਮਝ ਕੇ ਬੈਠਾ ਹੈ? ਇਹ ਸਾਰੀ ਖੇਡ ਕਰਤੇ ਦੀ ਬਣੀ ਆ। ਜੇ ਸਪੋਜ਼ ਕਰੋ ਇਹ ਵੀ ਸੱਚਾਈ ਹੈ, ਜੇ ਕਿਤੇ ਮੇਰੇ ਕੋਲ ਜ਼ਿਆਦਾ ਅਫੋਰਡੇਬਿਲਿਟੀ ਹੈ, ਮੇਰੇ ਕੋਲ ਜ਼ਿਆਦਾ ਸਰਮਾਏਦਾਰੀ ਹੈ, ਮੇਰੀ ਜ਼ਿੰਮੇਵਾਰੀ ਵੱਡੀ ਹੈ। ਬਾਬਾ ਜੀ ਇਸੇ ਕਰਕੇ ਕਹਿੰਦੇ ਜਿਹੜੀ ਇਸ ਚੀਜ਼ ਨੂੰ ਸਮਝੇਗਾ, ਜੇ ਮੇਰੇ ਆਲੇ ਦੁਆਲੇ ਜੀਆ ਜੰਤ ਚੰਗਾ ਹੈ, ਪਿਆਰਾ ਹੈ, ਸਨੇਹ ਕਰਨ ਵਾਲਾ, ਚੰਗੇ ਕੰਮ ਕਰਨ ਵਾਲਾ, ਮੇਰੀ ਜ਼ਿੰਮੇਵਾਰੀ ਹੋਰ ਵੱਧ ਗਈ ਹੈ। ਮੈਂ ਗੁਮਾਨ ਨਾ ਕਰਾਂ, ਮੈਨੂੰ ਬਲਕਿ ਜ਼ਿਆਦਾ ਸ਼ੁਕਰ ਗੁਜ਼ਾਰ ਹੋਣਾ ਪਏਗਾ, ਮੈਨੂੰ ਜ਼ਿਆਦਾ ਧੰਨਵਾਦੀ ਹੋਣਾ ਪਏਗਾ। ਬਾਬਾ ਜੀ ਇਹਦੀ ਬਾਤ ਕਰ ਰਹੇ, ਚੱਲਦਿਆਂ ਨਾਲ ਨਾ ਚੱਲੇ ਇਖਨ ਜਾਏ ਬਿਲਾਵੇਂ। ਬਾਕੀ ਇਹ ਸਾਰੀਆਂ ਚੀਜ਼ਾਂ ਇੱਕ ਬਿਲਮ ਲੱਗਦਾ ਸਭ ਪਰਾਈਆਂ ਹੋ ਜਾਂਦੀਆਂ। ਕਿਉਂ? ਕਿਉਂਕਿ ਅਸੀਂ ਆਪ ਇੱਕ ਦਿਨ ਪਰਾਏ ਹੋ ਜਾਣਾ ਸੰਸਾਰ ਤੋਂ।
इस करके दा गुमान भी कादा विचरदे फिर संसार में हर जीव हुकामी ते बाकी हरी दा हुकम भी है ये संसार जिस किस्म दे नाल लोक विचरदे तुहानू मिलणगे। बाबा जी कहिंदे इह उहदे हुकम दी आप है कोई जगो तेर भी नहीं है। हाँ असीं अरदासां करने आं दाता सानू बचा के रखी। अंतलियां लाइनां ताजी करम खुला गुर पाया हर मिलिया स्वामी। जदों करम खुलिया जदों ने तरस दे घर जाके सानू नवाज दिता फिर सानू गुरु मिल गया। जदों गुरु मिलिया कहिंदे गुरु का मिलना ही स्वामी का मिलना है। जोजन हर का सेवको हर तिसका कामी। जिहड़ा हरी का सेवक हो गया हरी उहदे काम सवार दिंदा हरी उहदे काम आ जांदा। भाव तू वाहिगुरु के असूलों से धारण होकर तुर वाहिगुरु वांग संग सहाय होएगा। साहब मेहरामत करन इन्हां आलमी अलाही अकमी वाकां की प्रीति साडी सुरत पकड़े दिली दुआ है। इन्हीं बिनतियां नाल खिमा चाहांगा को गलबन चार हफ्ते पौने चार हफ्ते लगातारता नाल हाजरी रही। हाँ कुछ गैर हाजरियां सीगियां पर लगातार आप जी के हजूर कथा की सेवा निभाई। बड़ा धन्यवाद प्यार करने लिए स्नेह करने लिए मालिक ने तरस किया। समा जिवें अगे बनेगा डेफिनेटली जीवन रहा। आई वेलकम तुसी कॉन्ग्रीगेशन ओवर हेयर आप समूह संगत सरवण कर दौ स्रोत कर दौ। मैं उसके लिए बड़ा शुक्रगुजार हाँ। गुरु ग्रंथ साहिब महाराज का तरस है साढ़े ते अलाही बाणी गुरु साहब सानू गिफ्ट करके गए ने जिदे चो असी अध्यात्मी सीधा लै सकते हाँ। तो इन्हीं बिनतियां मैं क्षमा चाहाँगा। सारे स्टाफ का प्रबंधक सज्जनों का सारियां का धन्यवाद। बड़ा प्यार किया जो बच्चा खास करके सा रिकॉर्डिंग करता है भी इसका स्पैशल थैंक्स। एज पंक्चुअल ही वाज एज आई वाज हेयर मेरे नाल पूरी पंक्चुअलिटी इसने शो जी करवाई। तो इस तरीके नाल इतने समाप्ति करता हाँ। शुक्रिया बहुत धन्यवाद। आवाज़ दे के कहना जी वाहिगुरु जी का खालसा वाहिगुरू।